ਸਿਆਲਾਂ ਚ ਵੀ ਨਾ ਪਤਾ ਹੀ ਨਹੀਂ ਲੱਗਦਾ ਕਦੋਂ ਦਿਨ ਚੜ ਜਾਂਦਾ ਕਦੋਂ ਛਿਪ ਜਾਂਦਾ ਗਾ। ਕੱਪੜੇ ਨਹੀਂ ਸੁੱਕੇ ਕੱਲ ਦੇ, ਇੱਕ ਡੇਢ ਵੱਜ ਗਿਆ, ਮੇਰਾ ਕੋਈ ਅਜੇ ਰੋਟੀ ਦਾ ਨਾਂ ਹੀ ਲੈਂਦਾ। ਕਿਤੇ ਕੱਪੜਾ ਜਿਹਾ ਨੂੰ ਜਾ ਕੇ ਚੁੰਬੜ ਜਾਂਦੀ ਹੈ, ਕਿਤੇ ਝਾੜੂ ਜਿਹਨੂੰ ਚੁੰਬੜ ਜਾਂਦੀ ਹੈ। ਐਂ ਹੈ ਨਹੀਂ ਵੀ ਅੱਜ ਆਪਣੀ ਰੋਟੀ ਖਾਧੀ ਕਿ ਨਹੀਂ ਖਾਧੀ, ਇਹਨਾਂ ਦੀ ਤਾਂ ਹੱਦ ਹੋਈ ਪਈ ਹੈ। ਇੱਥੇ ਮੈਂ ਝਾਕੀ ਜਾਂਦਾ ਕਟਾਰਾ, ਮੈਨੂੰ ਕਿਤੇ ਉੱਧਰ ਨੂੰ ਝਾੜ ਲਿਆ, ਕਿਤੇ ਉੱਧਰ ਨੂੰ ਝਾਕ ਲਿਆ, ਵੀ ਹੁਣ ਵੀ ਕੋਈ ਰੋਟੀ ਲਿਆ, ਕੋਈ ਹੁਣ ਵੀ ਰੋਟੀ ਲਿਆ, ਕੋਈ ਯਾਦ ਚੇਤੇ ਨੇ ਇਹਨਾਂ ਦੇ ਤਾਂ, ਇਹ ਤਾਂ ਹੱਦ ਹੋਈ ਪਈ ਹੈ। ਮੈਂ ਅੱਜ ਭੁੱਖ ਹੀ ਮਾਰਨ ਕੇ ਲੱਗਦਾ। ਚਲੋ ਪਰਮਾਤਮਾ ਦੇ ਸਾਰੇ ਆ ਭਰਾਵਾ, ਕੰਮਾ ਪੁੱਤ ਕੰਮਾ ਪੁੱਤ। ਹਾਂ ਬਾਪੂ ਕੀ ਹੋਇਆ? ਉਹ ਤੈਨੂੰ ਰੋਟੀ ਦੇਣ ਦੇ, ਮੈਂ ਤੜਕੇ ਦੇ ਨਹੀਂ ਖਾਧੀ। ਡੈਡੀ ਜੋ ਸਵੇਰੇ ਬਣਾਉਣੀ ਹੁੰਦੀ ਹੈ ਨਾ, ਉਦੋਂ ਟੱਪ ਲਿਆ ਕਰੋ, 12 ਵਜੇ ਤੁਹਾਨੂੰ ਰੋਟੀਆਂ ਚੇਤੇ ਆ ਜਾਂਦੀਆਂ ਨੇ। ਨਾਲੇ ਜਿਹੜੇ ਤਾਂ ਰੋਟੀਆਂ ਪਈਆਂ ਸੀ ਉਹ ਖੇਤ ਲੈ ਗਏ ਨੇਗੇ। ਉਹ ਖੇਤ ਤਾਂ ਲੈ ਗਏ, ਮੈਂ ਵੀ ਦਵਾਈ ਦਵੂਈ ਲੈਣੀ ਸੀ, ਮੈਂ ਕੋਈ ਖਾ ਲੈਂਦਾ, ਕੱਦੀ ਪਈ ਉਹ ਦੇ ਦਿਓ। ਜਦੋਂ ਉਹ ਖੇਤੋਂ ਆਉਣਗੇ ਨਾ, ਮੈਂ ਉਦੋਂ ਰੋਟੀ ਬਣਾਉਂਗੀ, ਉਦੋਂ ਖਾ ਲਿਓ, ਮੇਰੇ ਤੁਹਾਨੂੰ ਬਿੰਦੇ ਬਿੰਦੇ ਚੁੱਲ੍ਹੇ ਤੇ ਮੱਥਾ ਮਾਰੀਦਾ। ਚਲੋ ਭਾਈ ਤੁਹਾਡੀ ਮਰਜ਼ੀ ਆ। ਉਦੋਂ ਯਾਦ ਨਹੀਂ ਹੁੰਦਾ ਰੋਟੀਆਂ ਖਾਣ ਦਾ, ਵੱਧ ਰੋਟੀਆਂ ਖਾਣ। ਚਲੋ ਇਹ ਰੱਬਾ ਕਿਹੜੇ ਜਨਮ ਦਾ ਬਦਲਾ ਲੈ ਰਿਹਾ ਤੂੰ ਮੇਥੋਂ? ਕੋਈ ਨਾ ਚਾਹ ਦਿੰਦਾ ਨਾ ਕੋਈ ਰੋਟੀ ਦਿੰਦਾ। ਲੈ ਹੁਣ ਦਵਾਈ ਲੈਣੀ ਆ, ਆਪ ਨੂੰ ਲੈਣੀ ਪਊ ਉੱਠ ਕੇ। ਚੱਲ ਮਾਣਾ ਹੌਲੀ ਹੌਲੀ ਚੱਲ, ਦਵਾਈ ਤਾਂ ਲੈ ਹੌਲੀ ਹੌਲੀ, ਹੋਰ ਕੀ ਹੈ, ਇਕੱਲੇ ਬੈਠੇ ਰਹਿੰਦੇ ਹਾਂਗੇ। ਘੰਟਾ ਆਰਾਮ ਕਰ ਲਗੇ, ਦਵਾਈ ਲੈਤੀ ਆ। ਬਾਪੂ ਜਾ ਤੂੜੀ ਲਿਆ ਖੇਤੋਂ ਜਾ ਕੇ। ਹੁਣ ਮੈਂ ਭਾਈ, ਮੈਂ ਹੋਰ ਕੌਣ ਲੈ ਕੇ ਆਉ ਬਾਪੂ, ਤੂੜੀ ਮੁੱਕੀ ਪਈ ਆ, ਪਸ਼ੂਆਂ ਨੂੰ ਕੀ ਪਾਉਣਾਗਾ। ਉਹ ਮੁੰਡਾ ਆਜੋ ਭਾਈ, ਮੈਂ ਤਾਂ ਆਰਾਮ ਕਰਦਾ ਘੰਟਾ। ਨਾ ਬਾਪੂ ਆਰਾਮ ਕਰਨ ਨੂੰ ਤੂੰ ਕੀ ਹਲ ਪਾਉਣਾਗਾ, ਜਾ ਕੇ ਤੂੜੀ ਲਿਆ। ਚਲੋ ਲਿਆ ਆਉਣਾ ਭਾਈ। ਸਾਰੀ ਦਿਹਾੜੀ ਆ ਕੇ ਰਾਮ ਰਾਮ ਰਾਮ। ਚਲੋ ਭਾਈ ਬੁੜਾ ਸਰੀਰ ਆ, ਬੁੜਾ ਹੱਡਾ, ਹੋਰ ਕੀ ਕਰਗੇ, ਲਿਆ ਆਉਣਾ ਭਾਈ, ਕੋਈ ਗੱਲ ਨਹੀਂ। ਬਾਪੂ ਬੁੜੇ ਹੱਡਾ ਨੂੰ ਹੋਇਆ ਕੀ ਹੈ? ਕੀ ਗੱਲ ਹੋ ਗਈ? ਤੂੜੀ ਨੂੰ ਕਿਹਾ ਬਾਪੂ ਨੂੰ ਵੀ ਤੂੜੀ ਲਿਆ ਖੇਤੋਂ? ਉਹ ਮੈਂ ਲਿਆਉਣਾ, ਰੱਬ ਬਾਪੂ ਨੂੰ ਆਰਾਮ ਕਰ ਲੈਂਦੇ। ਬਹਿ ਜਾ ਤੂੰ ਵੀ ਟੇਕੇ, ਵੱਡਾ ਆ ਬਾਪੂ ਦਾ ਹਮੇਤੀ, ਸਾਰੀ ਦਿਹਾੜੀ ਵੇਲਾ ਮੰਜੇ ਤੋੜਦਾ ਰਹਿੰਦਾ ਇੱਥੇ, ਕੋਈ ਕੰਮ ਕਰਦਾ ਇਹ? ਤੂੜੀ ਲਿਆਊਗਾ ਫਿਰ ਕੀ ਹੋਜੂ? ਉਹ ਮੈਂ ਤਾਂ ਉਵੇਂ ਕਿਹਾ ਬਾਪੂ ਆਰਾਮ ਕਰ ਲੂਗਾ, ਠੰਡ ਦੇ ਕਿੰਨੀ ਹੈ। ਰੋਹੀ ਵਾਲੇ ਖੇਤ ਦਿਹਾੜੀਏ ਲੱਗੇ ਹੋਏ ਨੇ, ਛੱਟੀਆਂ ਪੱਟੀ ਜਾਂਦੇ ਆ, ਉੱਥੇ ਵਗ ਜਾ ਤੂੰ ਵੀ, ਬੈਠਾ ਇੱਥੇ। ਚੱਲ ਠੀਕ ਬਾਪੂ, ਫਿਰ ਲਿਆਈ ਤੂੰ ਤੂੜੀ, ਮੈਂ ਜਾਣਾ ਫਿਰ ਖੇਤ ਲਿਆਉਣਾ। ਉਹ ਤਾਂ ਲਿਆਉਣੀ ਪਊ, ਮੈਨੂੰ ਤਾਂ ਲਿਆਉਣੀ ਪਊਗੀ, ਹੋਰ ਕੀ, ਰੋਟੀਆਂ ਪਾੜਨੀਆਂ ਇੱਥੇ ਬਹਿ ਕੇ ਕੱਲੀਆਂ। ਦੋ ਮੁੰਡੇ ਇਹਦਾ ਸਰ ਹੈ ਪਿਆ, ਅਨੂਜ ਵੀ ਵਾਲੀ ਕੱਬੀ ਆ, ਜਿੱਥੋਂ ਨਹੀਂ ਬੋਲਣਾ ਉੱਥੋਂ ਬੋਲਦੀ ਆ। ਜਦੋਂ ਮੁੰਡੇ ਦੀ ਜੇ ਮੰਨਦੀ, ਮੇਰੀ ਤਾਂ ਉਹਨੇ ਮੰਨਣੀ ਕੀ ਆ। ਔਰ ਮੁੰਡਾ ਜਾ ਵੀ ਉਹਦੇ ਥੱਲੇ ਲੱਗਿਆ ਬੈਠਾ ਗਾ, ਜਿਵੇਂ ਬਸ ਕਹੀ ਜਾਂਦੀ ਉਵੇਂ ਕਰੀ ਜਾਂਦਾ ਉਹ। ਦੱਸ ਕਹਿੰਦੀ ਲਿਆ ਤੂੜੀ, ਆ ਪਾਰਟੀ 'ਚ ਪੱਲੀ ਆ, ਤੀਜੇ ਕੁ ਦਿਨ ਫੜਾਉਣ ਦੇ, ਲਿਆ ਬਾਪੂ ਤੂੜੀ ਲਿਆ, ਚਾਹ ਦਾ ਨਾਂ ਨਹੀਂ ਲੈਣਾ, ਪਾਣੀ ਦਾ ਨਹੀਂ ਲੈਣਾ, ਤੂੜੀ ਵਾਲੀ ਲਿਆਉਣੀ ਹੁੰਦੀ, ਉਹਦੇ ਬਾਪੂ ਯਾਦ ਆ ਜਾਂਦੇ ਇਹਨਾਂ ਦੇ। ਲਿਆ ਬਾਪੂ ਤੂੜੀ ਲਿਆ, ਆ ਪਾਰਟੀ 'ਚ ਪੱਲੀ, ਪਤਾ ਕਿੱਦੇ ਖੜਾ ਛੁੱਟੂਗਾ ਇਹਦਾ। ਲਿਆ ਬਾਪੂ ਤੂੜੀ, ਸਾਇ ਕਾ ਜਾ ਇਹਦੇ 'ਚ ਹਵਾ ਨਹੀਂ ਹੋਵਾ ਨਹੀਂ, ਬਾਪੂ ਲਿਆ ਤੂੜੀ, ਐਂ ਕਹਿ ਦਿੰਦੇ ਆਏ ਨਹੀਂ, ਹਵਾ ਹੁਵਾ ਪਵਾ ਦੇਗੇ ਵੀ ਬੰਦਾ ਚੜ ਕੇ ਵਗ ਜਾਊਗਾ। ਜਾਣ ਕੇ ਨਾ ਵਾਇਬ ਤਾਂ ਕਰਦੀਆਂ ਮੇਰੇ ਨਾਲ ਤਾਂ, ਆ ਚੈਨ ਜੀ ਨਾ ਚੈਨ ਜੀ ਖੜਦੇ ਇਹਦੀ, ਹੁਣ ਬਾਪੂ ਲਿਆ ਤੂੜੀ, ਪਤਾ ਨਹੀਂ ਕੀ ਮੇਰੇ ਨਾਲ ਇੰਨਾ ਖਿੱਚਦੀ ਹੈ ਮੇਰੇ 'ਤੇ, ਮੈਂ ਇਹਦਾ ਕੀ ਇਹਦਾ ਦੇਣਾ ਪਿਛਲੇ ਜਗ ਦਾ। ਚੱਲ ਮਰਜ਼ੀ ਹੈ ਤੇਰੀ ਪਰਮਾਤਮਾ, ਜਿਵੇਂ ਤੈਨੂੰ ਚੰਗਾ ਲੱਗਦਾ ਕਰੀ ਜਾਂਦਾਗਾ, ਮੇਰੀ ਕਿਹੜਾ ਕੋਈ ਟਾਈਮ ਦੀ ਉਮਰ ਹੈ, ਇਹ ਸਾਈਕਲ ਤਾਂ ਚੱਲਦਾ ਨਹੀਂ ਗਾ। ਚਲੋ ਠੀਕ ਹੈ,
ਤੰਮੋ ਹਾਂਜੀ ਆ ਚਾ ਲਿਆ ਆ ਗਈ ਇੱਕ ਮਿੰਟ ਲੋ ਹੁਣੇ ਬਣਾਈ ਸੀ ਹਜੇ ਮੈਂ ਵੀ ਚਾ ਠੰਡ ਬਹੁਤ ਹੋ ਰਹੀ ਆ ਤੇ ਨਾ ਇੱਕ ਗੱਲ ਕਰਨੀ ਸੀ ਹਾਂ ਦੱਸੋ ਬੰਤਾ ਨਹੀਂ ਆਪਾਂ ਨੂੰ ਗਵਾਂਢੀ ਅੱਛਾ ਉਹ 4 ਕਿਲੇ ਠੇਕੇ ਤੇ ਲੈ ਲਓ ਇਤਕੀ ਉਹਨੂੰ ਕਹਿ ਦਿੰਦੇ ਤੁਸੀਂ ਕਿ ਹੱਥ ਟਾਈਟਾ ਸੀ ਨਹੀਂ ਲੈ ਸਕਦੇ ਮੈਂ ਕੁਛ ਬਾਜਦਾ ਦਹੀਂ ਨਹੀਂ ਕੋਈ ਠੇਕੇ ਤੋਂ ਮੈਂ ਅਸੀਂ ਨਹੀਂ ਲੈਂਦੇ ਯਾਰ ਸਾਡੇ ਕੋਲ 4 ਕਿਲੇ ਹੈਗੇ ਆ ਇਹ ਹੀ ਬਹੁਤ ਹਨ ਚਲ ਵਧੀਆ ਕੀਤਾ ਤੁਸੀਂ ਆਪ ਹੀ ਜਵਾਬ ਦੇ ਦਿੱਤਾ ਨਹੀਂ ਹੁਣ ਤਾਂ ਆਪਣੇ ਘਰ ਦੇ ਖਰਚੇ ਨਹੀਂ ਪੂਰੇ ਹੁੰਦੇ ਆ ਠੇਕੇ ਠੁਕੇ ਕਿੱਥੋਂ ਭਰ ਦਾਂਗੇ ਆਪਾਂ ਇਹ ਤਾਂ ਗੱਲ ਤੇਰੀ ਸਿਆਣੀ ਆ ਤੇ ਬਾਪੂ ਆ ਗਿਆ ਕਿੱਥੇ ਆ ਗਿਆ ਉਹ ਤਾਂ ਜਿੱਥੇ ਜਾਂਦਾ ਉੱਥੇ ਹੀ ਜਾ ਕੇ ਬਹਿ ਜਾਂਦਾ ਗਾ ਗੱਲਾਂ ਦਾ ਗਲਾਕੜ ਤਾਂ ਹੈਗਾ ਹੁਣ ਉੱਥੇ ਬੈਠਾ ਗੱਲਾਂ ਮਾਰਦਾ ਹੋਊਗਾ ਟਾਈਮ ਹੀ ਬਾਹਲਾ ਹੋ ਗਿਆ ਪਸਮਾਂ ਨੂੰ ਸੰਨੀ ਵੀ ਨਹੀਂ ਪਾਈ ਹਲੇ ਭੁੱਖੇ ਖੜੇ ਹੈਗੇ ਮੈਂ ਵੀ ਐਤਕੀ ਕਰਦਾ ਟਰਾਲੀ ਭਰ ਕੇ ਇੱਕ ਵਾਰੀ ਲਿਆਉਣਾ ਇੱਥੇ ਹੀ ਲਿਆਉਣਾ ਨਾ ਉਹ ਬੈਠਾ ਰਹਿੰਦਾ ਬੇਲਾ ਉਹਨੂੰ ਕਹਿ ਦੇ ਕਰ ਮੈਂ ਲਿਆਉਣਾ ਮੈਂ ਲਿਆਉਣਾ ਤੂੰ ਕਰੀ ਜਾ ਮੂਰੇ ਮੂਰੇ ਉਹ ਬੁੜਾ ਸਰੀਰ ਹੈ ਠੰਡਾ ਨਾਲੇ ਕਿਉਂ ਤਾਂ ਕਰਦੇ ਨਹੀਂ ਮਰਨ ਲੱਗਿਆਗਾ ਤੂੰ ਤਾਂ ਮੇਰੀ ਗੱਲ ਸੁਣਦੀ ਨਹੀਂ ਇੱਕ ਵੀ ਤੂੰ ਤਾਂ ਬੜੀਆਂ ਸੁਣਦਾਗਾ ਮੂਰੇ ਮੂਰੇ ਕਰਦਾ ਰਹਿਣਾ ਤਾਂ ਸਾ ਇੱਥੇ ਬੈਠਾ ਹੋ ਮੋਟਾ ਹੋ ਜਾਊਗਾ ਇੱਥੋਂ ਉੱਠੇ ਉੱਥੇ ਬਹਿ ਜਾਂਦਾਗਾ ਸਾਰੀ ਦਿਹਾੜੀ ਚਾਹ ਦੇ ਦਿਓ ਰੋਟੀ ਦੇ ਦਿਓ ਇੱਕ ਹੀ ਕੰਮ ਆ ਉਹਦੇ ਕੋਲ ਚਲ ਮੈਂ ਪਾਣੀਆਂ ਕੋਲ ਜਾ ਕੇ ਆਉਣਾ ਇੱਕ ਵਾਰ ਲੈ ਹੱਦ ਕਰਦੀ ਆ ਬਾਪੂ ਨੇ ਵੀ ਹਲੇ ਤੱਕ ਨਹੀਂ ਆਇਆ ਹੈਗਾ ਮੈਂ ਦਾਲ ਨੂੰ ਤੜਕਾ ਲਾਉਣਾ ਸੀ ਮੈਂ ਸਵੇਰੇ ਵੀ ਕਿਹਾ ਸੀ ਲੂਣ ਲਿਆ ਦੋ ਲੂਣ ਮੁੱਕਿਆ ਪਿਆ ਲੈ ਥੋੜਾ ਜਿਹਾ ਇਹਦੇ ਨਾਲ ਸਰਨਾ ਵੀ ਨਹੀਂ ਬਾਪੂ ਸਾਰੀ ਦਿਹਾੜੀ ਬਾਹਰ ਕੱਢਿਆ ਆਇਆ ਤੇ ਘਰੇ ਟਾਈਮ ਨਾ ਬੜ ਜਿਆ ਕਰ ਸਾਰੀ ਦਿਹਾੜੀ ਕਿੱਥੇ ਕੱਢਿਆ ਬੱਤਾ ਉਹ ਗਿਆ ਟੁੱਟਿਆ ਸੈਂਗਲਾ ਨਾ ਉਹਦੇ ਹਵਾ ਵੀ ਨਾ ਉਹਦੇ ਚੈਨ ਚੜਦੀ ਆ ਹੁਣ ਤੈਨੂੰ ਮੋਟਰਸਾਈਕਲ ਨਾ ਸੀ ਲੈ ਕੇ ਦੇ ਦੇਗੇ ਮੋਟਰਸਾਈਕਲ ਨਹੀਂ ਗਿਆ ਭਾਈ ਮੈਂ ਉਸ ਨੂੰ ਸਮਰਾਤ ਨਹੀਂ ਵਾਧੂ ਆ ਕੜਕੇ ਦਾ ਬਾਜਾ ਕਰਾਂਗੇ ਹੌਲੀ ਹੌਲੀ ਗਿਆ ਨਾ ਹੌਲੀ ਹੌਲੀ ਆਏਗਾ ਨਾ ਉੱਥੇ ਜਾ ਕੇ ਮੈਂ ਕਿਹਾ ਤੈਨੂੰ ਇਹ ਨਹੀਂ ਸੀ ਪਤਾ ਇਹ ਪਸਮਾਂ ਨੂੰ ਸੰਨੀ ਕਰਨੀ ਹੈਗੀ ਬੈਠਣ ਭਾਈ ਉੱਥੇ ਜਾ ਕੇ ਮੈਂ ਕਿਹੜਾ ਸੌਂ ਗਿਆ ਸੀ ਹੌਲੀ ਹੌਲੀ ਗਿਆਗਾ ਬੁੜਾ ਹੱਟਾਗਾ ਜਾ ਬਾਪੂ ਲੂਣ ਲੈ ਕੇ ਆ ਲੂਣ ਮੁੱਕਿਆ ਪਿਆ ਹੱਥ ਨੂੰ ਰੋਟੀਆਂ ਵੀ ਸਨੇਹੀ ਭਾਲਣ ਲੱਗ ਜਾਣਾ ਕਦੋਂ ਉਹ ਭਾਈ ਲੂਣ ਨੂੰ ਮਾਰ ਗੋਲੀ ਪਹਿਲਾਂ ਮੈਨੂੰ ਚਾਹ ਦੀ ਘੁੱਟ ਦਾ ਪਿਆ ਤੜਕੇ ਦਾ ਗਿਆਗਾ ਅੱਛਾ ਖੇਤ ਚਾਹ ਹੀ ਨਹੀਂ ਪੀਤੀ ਤੂੰ ਹੈ ਤੇ ਚਾਹ ਮੈਨੂੰ ਉੱਥੇ ਭੇਜੀ ਹੈ ਭਾਈ ਫੜੀ ਪਾਪਾ ਕਿਸੇ ਨੇ ਟੈਨੀ ਭਰ ਕੇ ਭੇਜੀ ਸੀ ਦਿਹਾੜੀਆਂ ਨੂੰ ਅੱਧੇ ਅੜ ਗਏ ਪੀ ਗਏ ਹੋਣਗੇ ਫਿਰ ਮੈਨੂੰ ਨਹੀਂ ਪਤਾ ਆ ਕੇ ਪੀ ਲਈ ਪਹਿਲਾਂ ਲੂਣ ਲਿਆ ਛੋਟੇ ਲੂਣ ਮਿਰਚਾਂ ਭਾਈ ਮੈਂ ਤਾਂ ਭੁੱਖਾ ਮਰ ਜਾਊਗਾ ਅੱਛਾ ਕਿੱਦੇ ਲਿਆਂਦਾ ਤੂੰ ਘਰ ਦਾ ਰਾਸ਼ਨ ਰੋਜ਼ ਹੀ ਕਿਤੇ ਨੂਣ ਲੈਣ ਭੇਜ ਦਿੰਦੇ ਹੋ ਜਵਾਕਾਂ ਨੂੰ ਕਿਤੇ ਮਿਰਚ ਲੈਣ ਭੇਜ ਦਿੰਦੇ ਹੋ ਤੇ ਨਾ ਫਿਰ ਹੋਰ ਕੌਣ ਲਿਆਊਗਾ ਖਾਣ ਵਾਰੀ ਤਾਂ ਮੂਰੇ ਹੁੰਨਾਗਾ ਉਹ ਭਾਈ ਹੁਣ ਖਾਣਾ ਫਿਰ ਮੈਨੂੰ ਕੋਈ ਬਦਲਾ ਦਾ ਹੀ ਲੈਣਾ ਜਾ ਕੇ ਲੂਣ ਲਿਆ ਤੇ ਨਹੀਂ ਹੱਥ ਨੇ ਰੋਟੀਆਂ ਨਹੀਂ ਮਿਲਣੀਆਂ ਚੱਲ ਲਿਆ ਦਿੰਦਾ ਭਾਈ ਹੱਦ ਕਰ ਦਿੰਦਾ ਗਾ ਦਿਮਾਗ ਖਰਾਬ ਕਰ ਦੂ ਮੇਰਾ ਇਹ ਭਾਈ ਮੈਨੂੰ ਉਹਦਾ ਦੇ ਦੇ ਕੋਈ ਪੈਸਾ ਤਾਂ ਦੇ ਦੇ ਨੂਣ ਲਿਆਉਣ ਨੂੰ ਬਾਪੂ ਤੇਰੇ ਕੋਲ ਪੈਸੇ ਹੈ ਤਾਂ ਹੈਗੇ ਆ ਉਹ ਭਾਈ ਮੇਰੇ ਕੋਲ ਕਿਹੜੇ ਪੈਸੇ ਆ ਬਾਪੂ ਤੈਨੂੰ ਪੈਨਸ਼ਨ ਮਿਲੀ ਸੀ 500 ਜਾ ਕੇ ਲੈ ਆ ਭਾਈ ਪੈਨਸ਼ਨ ਖਾਤਾ ਗਏ 100-100 ਕਰਕੇ ਲੈ ਜਾਂਦੇ ਆ ਉਦੋਂ ਤਾਂ ਬਸ ਪੈਨਸ਼ਨ ਜਾੜੀ ਪਈ ਹੈਗੀ ਉਹ ਮੈਂ ਦਵਾਈ ਲਿਆ ਆ ਧਾਰ ਲਿਆ ਜਾ ਕੇ ਲਖਾਇਆ ਹੀ ਅਗਲੀ ਪੈਨਸ਼ਨ ਤੇ ਮੋੜ ਦਿਓ ਤਾਂ ਉਹ ਵੀ ਮੈਂ ਮੋੜੂੰਗਾ ਹੁਣ ਇਹ ਕਾਹਦੇ ਯਾਰ ਚਲੋ ਠੀਕ ਆ ਜਦੋਂ ਰੱਬ ਮਾਰੂਗਾ ਮਾਰੂਗਾ ਹੀ ਮੈਨੂੰ ਤਾਂ ਮੈਨੂੰ ਪਹਿਲਾਂ ਮਾਰਨਗੇ ਇਹਨਾਂ ਨੂਣ ਮਿਰਚੇ ਮਾਰ ਦੂੰ ਮੈਨੂੰ ਹੈਲੋ ਭਾਈ ਨੂਣਾ ਸ਼ੁਕਰ ਹੈ ਬਾਪੂ ਤੂੰ ਵੀ ਆ ਗਿਆ ਮੈਨੂੰ ਤਾਂ ਹੁਣ ਇਹ ਸੀ ਵੀ ਦੁਕਾਨ ਤੇ ਨਾ ਜਾ ਕੇ ਬਹਿ ਜੇ ਹਾਂ ਸ਼ੁਕਰ ਹੈ ਭਾਈ ਮੁੜਿਆ ਰਾਤ ਨਹੀਂ ਡਿੱਗਿਆ ਨਾ ਲਾ ਰੋਟੀ ਤਾਂ ਭੁੱਲ ਹੀ ਗਏ ਚਲ ਮੰਗਾ ਲੈਂਦੇ ਹਾਂ ਕਮੋ ਪੁੱਤ ਕਮੋ ਪੁੱਤ ਪੁੱਤ ਰੋਟੀ ਦਾ ਲਿਆ ਦੇ ਮੈਨੂੰ ਹੁਣ ਬਾਬੂ ਮੈਨੂੰ ਬਾਜਾ ਮਾਰ ਲੱਗ ਜਾਣਾ ਤੇਰੇ ਹੱਥ ਪੈਰ ਟੁੱਟੇ ਆ ਰਸੋਈ ਚ ਜਾ ਕੇ ਖਾ ਲਾ ਹਲੇ ਮੈਂ ਇੱਧਰ ਲਈ ਆਹ ਪੁਰਾਣੀ ਰਸੋਈ ਚ ਰੱਖ ਗਈ ਸੀ ਡੱਬਾ ਦੇਖ ਲਈ ਉਹ ਚ ਹੋਣਗੀਆਂ ਉਹ ਡੱਬੇ 'ਚ ਤਾਂ ਭਾਈ ਇੱਕ ਰੋਟੀ ਪਈ ਹੈ ਇੱਕ ਰੋਟੀਆਂ ਮੇਰਾ ਕਿਤੇ ਸਰਦਾ ਗਾ ਉਹ ਵੀ ਗਿੱਲੀ ਜਿਹੀ ਹੋਈ ਪਈ ਹੈ ਥੱਲੇ 'ਚ ਲੱਗੀ ਪਈ ਹੈ ਨਾ ਜੇ ਖਾਧੀ ਨਹੀਂ ਹੁਣ ਮੈਂ ਠੇਕਾ ਲਿਆ ਗਾ ਖਾ ਲਿਆ ਕਰੋ ਜਦੋਂ ਪਕਾਉਣੀ ਹੁੰਦੀ ਹੈਗੀ ਕੰਮ ਦਾ ਟੱਕਾ ਨਹੀਂ ਤੋੜਨਾ ਰੋਟੀਆਂ ਰੋਟੀਆਂ ਰੋਟੀਆਂ
गोली नहीं हैगी इतने थोड़ी मैं भी नौकरानी रखी हुई है। चल मना इन्होंने तो कड़िया रोटियां देनिया जी गिली पई उ खा लेने होर की है अभी तो दवाई लैने दवाई गर्म तो जमी मर जाएंगे जो साल कढ़ना वह भी नहीं निकलना अज यह जी मिलती है खा ला गिली सुक्की जी। हाँ देख ला बापू रोटी पई है पई है कोई रोटी है चल मना खा ला एक ता हाँ भेज दिनी है की लाश हाँ कह दिनी मैं तो पता की रखा होता हाँ बापू चनी का फोन आया हाँ जी रोटी रुटी आके खा ली तेन रस्सा रुस्सा जहा कहता कोई उत्थे लोड़ आ गई जा फड़ाया जाके फड़ाया ना भाई रोटी खा के कोई नहीं ये तो बापू आके भी खाधी है वो काम वाले खड़े है गे चल भाई कोई नहीं फड़ाया उन्हें ले मेरे कर्मा च तां नहीं है नहीं गा चलो ठीक है फड़ाया उन्हें भाई लियाओ भाई केड़ा रस्सा गा ठीक है भाई ला जाना आही है ना भाई फिर ना कि बच्चे कुछ होर मैं होर ले जाके फड़ा दिया मुड़के कहीं तू पुछया नहीं मेथ उ चंगी रही गल की करिए ना पुता बापू कुछ नहीं करता सी आ ला रस्सा जा लिया कदों डिकी जाते तेन आ पार्क इतने लाई बैठा पुत उधर नहीं लाई पाने पर थोड़ा थां सी मैं इतने ला दी आह इतने फिर तूड़ी पाने लग गया होना ਹੋਰ ਤੂੜੀ ਵਾਲਾ ਐਤਕੀ ਕਰਤਾ ਤੈਨੂੰ ਪਤਾ ਦੇਗਾ ਚੱਲ ਵਧੀਆ ਹੋ ਗਿਆ ਉਹ ਮੈਂ ਕਿਹੜਾ ਕਿਤੇ ਆਉਣਾਗਾ ਮੈਨੂੰ ਘਰ ਦੇ ਕੰਮ ਨਹੀਂ ਲੋਟ ਆਉਂਦੇ ਤੇ ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ ਮਾੜਾ ਮੋਟਾ ਨੂੰਹ ਨੂੰ ਸਮਝਾ ਮੈਨੂੰ ਤਾਂ ਸਵੇਰ ਦੀ ਹਜੇ ਤੱਕ ਰੋਟੀ ਨਹੀਂ ਦਿੱਤੀ ਉਹਨੇ ਆਈ ਤੋਰੀ ਫਿਰਦੀ ਆ ਰੋਟੀ ਨੂੰ ਰੋਟੀ ਖਾ ਆਉਂਦਾ ਤੂੰ ਉਹ ਖਾ ਕੇ ਥਾਂ ਦੁਪਹਿਰੇ ਮੰਗੇ ਇੱਕ ਡੇਢ ਮੰਗੇ ਮੈਨੂੰ ਕਹਿੰਦੇ ਭਾਈ ਰੋਟੀ ਹੈ ਨਹੀਂ ਗੀ ਰੋਟੀ ਹੈ ਨਹੀਂ ਅਤੇ ਖੇਤ ਵਗ ਗਈ ਹਾਂ ਆਥਣ ਖਾ ਲਈ ਆਥਣ ਮੈਂ ਖਾਂਦਾ ਸੀਗਾ ਇੱਕ ਪਈ ਸੀ ਗਿੱਲੀ ਜੀ ਜਦੋਂ ਖਾਣ ਲੱਗ ਗਿਆ ਕਹਿੰਦੇ ਕੋਈ ਪਹਿਲਾਂ ਰੱਸਾ ਫੜਾ ਕੇ ਆ ਕੇ ਖਾ ਲਈ ਉਵੇਂ ਹੀ ਰੱਖਿਆ ਮੰਜੇ ਤੇ ਸਵੇਰ ਦੀ ਰੋਟੀ ਖਾਧੀ ਨਹੀਂ ਤੂੰ ਨਹੀਂ ਨਹੀਂ ਖਾਧੀ ਨਹੀਂ ਕੁਛ ਨਹੀਂ ਜੇ ਖਾਊਂਗਾ ਤਾਂ ਹੀ ਜੇ ਕੋਈ ਦੇਊਗਾ ਰੋਟੀ ਨਹੀਂ ਦਿੰਦਾ ਕੋਈ ਚਾਹ ਸੀ ਚਾਹ ਹੀ ਘੁੱਟਣ ਦਿੱਤੀ ਰੋਟੀਆਂ ਦਾ ਛੱਡ ਤੂੰ ਚਾਹ ਮਿਲ ਜਾਣ ਤਾਂ ਵੀ ਲੋੜ ਸੀ ਉਹ ਦਵਾਈ ਲੈਣਾ ਦਵਾਈ ਉਵੇਂ ਲੈਤੀ ਹਾਰ ਕੇ ਹੁਣ ਮੈਂ ਤੈਨੂੰ ਤਾਂ ਕਹਿ ਸਕਦਾ ਉਹਨੂੰ ਮੈਂ ਕੀ ਕਹਾਂ ਜੇ ਕਹਿਣਾ ਤਾਂ ਚਾਰੇ ਮਗਰ ਲੈ ਕੇ ਪੈਂਦੀ ਹੈ ਚੱਲ ਬਾਪੂ ਕਹਿਣਾ ਚੱਲ ਮੈਂ ਆਉਣਾ ਤੇਰੇ ਨਾਲ ਚੱਲ ਚੱਲੀ ਭਰਾ ਫੜਾਉਂਦੇ ਆ ਉੱਧਰ ਦਿਹਾੜੀਆਂ ਨੂੰ ਠੀਕ ਹੈ ਗੱਲ ਸੁਣ ਤੂੰ ਮੇਰੀ ਤੇ ਬਾਪੂ ਰੋਟੀ ਨਹੀਂ ਖਾਣ ਦਿੱਤੀ ਕਿਉਂ ਕਿਹਨੇ ਕਿਹਾ ਤੈਨੂੰ ਮੈਂ ਬਾਪੂ ਨੂੰ ਰੋਟੀ ਨਹੀਂ ਖਾਣ ਦਿੱਤੀ ਮੈਨੂੰ ਬਾਪੂ ਕਹਿੰਦਾ ਸੀ ਅੱਛਾ ਨਾਲੇ ਤੇ ਇਥੋਂ ਡੱਪ ਕੇ ਤਾਂ ਗਿਆ ਰੋਟੀਆਂ ਮੈਂ ਉਹਨੂੰ ਕਿਹਾ ਸੀ ਵੀ ਰੋਟੀ ਨਾ ਖਾ ਹੁਣ ਤੁਹਾਡੇ ਕੋਲ ਜਾ ਕੇ ਉਂਗਲਾ ਲਾ ਦਿੱਤੀਆਂ ਛੇਤੀ ਉਹਨੇ ਹੈ ਉਹਦਾ ਸਵੇਰ ਦੀ ਇੱਕ ਰੋਟੀ ਨਹੀਂ ਖਾਧੀ ਬੁੜਾ ਬੰਦਾ ਬਸ ਕਰਿਆ ਕਰ ਆ ਗਿਆ ਵੱਡਾ ਬਾਪ ਦਾ ਹਮੇਤੀ ਹੁਣ ਤਾਂ ਤੈਨੂੰ ਉਂਗਲਾ ਲਾ ਦਿੱਤੀਆਂ ਜਾ ਕੇ ਮੈਨੂੰ ਤਾਂ ਪੁੱਛ ਲਾ ਕੇ ਇੱਕ ਵਾਰੀ ਮਰਨ ਲੱਗ ਗਿਆ ਕਿ ਉਹ ਮੈਂ ਤੇ ਉਹ ਹੀ ਪੁੱਛਿਆ ਤੈਨੂੰ ਤੂੰ ਗਰਮ ਹੋ ਜੰਨੀ ਐ ਉਹੀ ਕਿਉਂ ਪੁੱਛਿਆਗਾ ਉਂਗਲਾ ਲਾਈਆਂ ਤੇ ਬੁੜੇ ਨੇ ਜਾ ਕੇ ਉਹ ਮੈਨੂੰ ਦੱਸਿਆ ਵੀ ਰੋਟੀ ਨਹੀਂ ਦਿੱਤੀ ਮੈਨੂੰ ਤੇ ਦਿੱਤੀ ਨਹੀਂ ਰੋਟੀ ਉਹਨੂੰ ਡੱਪ ਕੇ ਗਿਆ ਇੱਥੇ ਜਦੋਂ ਤੂੰ ਫੋਨ ਕਰਦਾ ਮੈਂ ਕਹਿੰਦਾ ਬਾਪੂ ਉਹ ਜੋ ਜਿਹੜਾ ਵਸਤੂ ਲਾਸ਼ ਨੂੰ ਸਤੀ ਮਗਾਈ ਸੀ ਰੱਖਿਆ ਉੱਥੇ ਫੜਾਇਆ ਜਾ ਕੇ ਤੇ ਰੋਟੀ 10 ਮਿੰਟ ਲੇਟ ਆ ਜਾਂਦਾ ਰੋਟੀ ਖਵਾ ਕੇ ਭੇਜ ਦਿੰਦੀ ਮੇਰੀ ਗੱਲ ਸੁਣ ਲੈ ਬੁੜੇ ਦੇ ਪਿੱਛੇ ਲਾ ਕੇ ਆਪਣੇ ਚ ਕਲੇਸ਼ ਨਾ ਪਾ ਲਈ ਮੈਂ ਚੁੰਨੀ ਚਾ ਕੇ ਪੇਕੇ ਤੁਰ ਜੂਗੀ ਤੂੰ ਠੰਡੀ ਰਹਿ ਗਰਮ ਨਾ ਹੋ ਠੰਡੀ ਰਹਿ ਗਰਮ ਨਾ ਹੋ ਕੀ ਗੱਲ ਹੋ ਗਈ ਪੁੱਤ ਰੌਲਾ ਪਾਈ ਜਾਂਦੇ ਹੋ ਅੱਛਾ ਹੋਇਆ ਕੀ ਹੈ ਪੁੱਤ ਨਾ ਆਪਦੇ ਪੁੱਤ ਨੂੰ ਜਾ ਕੇ ਉਂਗਲਾ ਲਾ ਦਿੰਦਾ ਜਿਹੜੀ ਗੱਲ ਕਰਨੀ ਸੀ ਤੂੰ ਮੇਰੇ ਨਾਲ ਕਰ ਲੈਂਦਾ ਇੱਥੇ ਬਾਪੂ ਮੈਂ ਤਾਂ ਐਂ ਕਿਹਾ ਵੀ ਰੋਟੀ ਦੇ ਦੇਗਾ ਟਾਈਮ ਨਾਲ ਨਾ ਬਾਪੂ ਰੋਟੀਆਂ ਖਾ ਕੇ ਤਾਂ ਗਿਆ ਤੂੰ ਇਹਦੇ ਕੋਲ ਉਂਗਲਾ ਲਾ ਕੇ ਲਾਉਣ ਦੀ ਕੀ ਲੋੜ ਸੀ ਪੁੱਤ ਕਿਦੋਂ ਰੋਟੀ ਖਾਧੀ ਹੈ ਅੱਛਾ ਖਾਧੀ ਤਾਂ ਸੀਗੀ ਇੱਥੇ ਬਹਿ ਕੇ ਤੂੰ ਮੈਂ ਝੂਠ ਬੋਲਦੀ ਆ ਕਿਤੇ ਸੱਚ ਬੋਲਦੀ ਆ ਹਾਂ ਆ ਪਈ ਬੱਤ ਰੋਟੀ ਉਹ ਅਜੇ ਤੋੜੀ ਸੀ ਪੁਰਕੀ ਜੇ ਮੈਂ ਤੈਨੂੰ ਮੈਂ ਖੇਤ ਜਾ ਕੇ ਦੱਸਿਆ ਸੀ ਉਵੇਂ ਆ ਪਈ ਨਾ ਖਾ ਲੈਂਦਾ ਮੈਂ ਕਿਹੜਾ ਤੇਰੇ ਹੱਥ ਚੋਹੜੀ ਸੀ ਉਹ ਰੋਟੀਆਂ ਚੱਕ ਤੇ ਸਬੂਤ ਦਿਖਾਉਣਾਗਾ ਜਨਨਗਾ ਬੰਗੂ ਉਹ ਬਾਪੂ ਇਹ ਕੁੱਤਿਆਂ ਵਾਸਤੇ ਆ ਉਹ ਝੂਠ ਮਾਰੀ ਜਾਂਦਾ ਨਾ ਲੜਵਾਏਗਾ ਮੈਨੂੰ
मैं लड़ाउंदा नहीं पत्ता इहदा तुसीं रंग बदलदे हो आ जिहड़े रोटियां कहिंदे कुत्तें वास्ते आ बाकी तुसीं मैनूं कुत्ता बणा ही बैठे हो मैं तां तेरे ते आस लाई सी वी चल मुंडे नूं दस दो मुंडा दवा दिया करो रोटी चलो ठीक है बस कर बापू ना जे मैं तैनूं रोटी जमा ना देवां फिर वी ना तेरा सरूगा ना नाले तैनूं कढ़ा दूंगी घरों फिर की तू मेरा कर लेगा मैं की तेरे तों डरदी आ मारदा गल्लां कलेश कराऊगा अपना घर बसदा नहीं चाहता वो आपकी मर्जी ना दे रोटी कोई ना उन्हें टेंशन ला तू ठंडी रह चल हूँ चाह लिया के दे हूँ बापू हाँ जी बापू उठ खड़ना की हो गया भाई आ ले खड़ बापू चाह पी ਤੇ ਗੋਹਾ ਗੂੜਾ ਵੀ ਸਿੱਟਣ ਵਾਲਾ ਪਿਆ ਪਸ਼ੂਆਂ ਦਾ ਨਾਲੇ ਸਨੀ ਸੁਨੀ ਪਾ ਦੀ ਉਹਨਾਂ ਨੂੰ ਬਾਹਰ ਰੇੜੀ ਖੜੀ ਹੈਗੀ ਉੱਚ ਭਰ ਬੱਠਲ ਸਿੱਟਦੀ ਮੇਰੇ ਤੋਂ ਨਹੀਂ ਸਿੱਟੇ ਜਾਂਦੇ ਮੇਰੀ ਤਾਂ ਢੂਹੀ ਦੁਖਦੀ ਹੈਗੀ ਨਾ ਤੁਹਾਡੀ ਤਾਂ ਢੂਹੀ ਦੁਖਦੀ ਹੈ ਭਾਈ ਮੈਂ ਮੰਨ ਲਈ ਗੱਲ ਆ ਪਰ ਮੈਂ ਕਹਣਾ ਉਹ ਹਟਾਈ ਕਾਤੋਂ ਆ ਤੇਰੀ ਮਾਰੀ ਨੇ ਹਟਾਈ ਆ ਬੈਵਤਾਂੀਆਂ ਕਰਦਾ ਸੀ ਹੁਣ ਲਾ ਲਈ ਉਂਗਲਾਂ ਕੰਮ ਕਰਿਆ ਕਰ ਸਿੱਧਾ ਹੋ ਕੇ ਭਾਈ ਬੈਵਤਾਂ ਮੈਂ ਬਾਈ ਤਾਂ ਕਾਦੀ ਕਰਤੀ ਜੇ ਬੰਦੇ ਨੇ ਕੋਈ ਰੋਟੀ ਮੰਗ ਲਈ ਖਾਣ ਪੀਣ ਵਾਲੀ ਚੀਜ਼ ਦੀ ਜਾਂ ਚਾਹ ਮੰਗ ਲਈ ਬੈਵਤ ਹੁੰਦੀ ਆ ਬਾਪੂ ਤੇਰੇ ਨਾਲ ਨਹੀਂ ਮੈਂ ਲੜ ਸਕਦੀ ਕੰਮ ਕਰ ਲਾ ਉੱਠ ਕੇ ਇੱਥੇ ਮੱਟ ਬਣ ਕੇ ਬੈਠਾ ਨਾ ਰਹਿ ਭਾਈ ਮੈਂ ਤਾਂ ਲੜਨ ਵਾਲੀ ਕਿਤੇ ਗੱਲ ਹੀ ਨਹੀਂ ਕਰੀ ਮੈਂ ਤਾਂ ਉਹ ਬੁੜਿਆਂ ਚੋਂ ਹੈ ਨਹੀਂਗਾ ਟਾਈਮ ਪਾਸ ਕਰਨ ਵਾਲਾ ਮੈਂ ਤਾਂ ਕਰਨ ਵਾਲਾ ਟਾਈਮ ਪਾਸ ਹਾਂ ਲੋ ਭਾਈ ਆਦੀ ਚਾਹ ਵੀ ਸਾਂਭ ਲੋ ਕੋਈ ਗੱਲ ਨਹੀਂ ਪੀ ਲਿਓ ਤੁਸੀਂ ਤੁਹਾਡੇ ਕੰਮ ਆ ਜੂਗੀ ਕੋਈ ਨਹੀਂ ਗੋਹੇ ਦਾ ਕੋਈ ਨਹੀਂ ਗੋਹਾ ਸੱਟ ਦੰਨਾਗਾ ਹੱਦ ਹੋਈ ਪਈ ਹੈ ਜੇ ਹੁਣ ਜਵਾਕ ਜੀ ਨੂੰ ਕਹਿੰਦੇ ਉਹ ਕਿਹੜਾ ਮੰਨ ਜੂਗਾ ਉਹ ਤਾਂ ਆਪ ਕਹਿੰਦੇ ਤੂੰ ਝੂਠ ਬੋਲ ਦਾਂਗਾ ਚੱਲ ਸੁੱਟ ਲਾ ਹੋਰ ਕੀ ਹੈ ਸੁੱਟਣਾ ਹੀ ਪਊਗਾ ਹੁਣ ਆ ਕੰਮ ਇੱਕ ਬਾਕੀ ਬਸਿਆ ਪਿਆ ਸੀਗਾ ਕਰਨਾ ਪਊਗਾ ਭਰਾਵਾ ਆ ਕੌਣ ਆ ਗਿਆ ਰਾਣੀ ਹੋਰ ਭਾਬੀ ਕਿਵੇਂ ਆ ਠੀਕ ਆ ਰਾਣੀ ਤੂੰ ਦੱਸ ਕਿਵੇਂ ਆ ਮੈਂ ਵਧੀਆ ਹੋਰ ਵੀਰਾ ਕਿਵੇਂ ਆ ਵੀਰਾ ਵੀ ਠੀਕ ਆ ਤੇਰਾ ਫੋਨ ਫਾਨ ਤਾਂ ਕਰ ਦਿਆ ਕਰ ਆਉਣ ਲੱਗੀ ਭਾਬੀ ਉਹੀ ਪਲਾਨ ਬਣ ਗਿਆ ਹੁਣ ਬੱਜ ਮੇਰਾ ਤੇਰੇ ਤਾਂ ਪਲਾਨ ਹੀ ਨਹੀਂ ਠੀਕ ਆਉਂਦੇ ਆ ਜਾ ਬਹਿ ਜਾ ਠੰਡ ਬੜੀ ਹੈਗੀ ਤੂੰ ਐਂ ਕਰ ਰਜਾਈ ਚ ਬੈਠ ਤੇਰਾ ਵੀਰਾ ਅੰਦਰ ਆ ਮੈਂ ਦੇਖਦੀ ਹਾਂ ਉਹਨੂੰ ਕੀ ਕਰੀ ਜਾਂਦਾ ਗਾ ਬਹਿ ਜਾ ਫਿਰ ਮੈਂ ਚਾਹ ਬਣਾਉਣੀ ਆ ਚੰਗਾ ਠੀਕ ਆ ਭਾਬੀ ਆ ਬੈਠਾ ਗਾ ਮੈਂ ਸਾਰੇ ਲੱਭੀ ਜਾਂਦੀ ਹੈਗੀ ਕੀ ਗੱਲ ਹੋ ਗਈ ਉਹ ਰਾਣੀ ਪਤਾ ਨਹੀਂ ਕਿਧਰੋਂ ਟੱਪ ਕੇ ਆਈ ਲੈ ਹੁਣ ਰਾਣੀ ਭੈਣ ਆ ਗਈ ਓਹੋ ਰਾਣੀ ਭੈਣ ਆ ਗਈ ਚ ਦੰਦ ਕੱਢਣ ਵਾਲੀ ਕਿਹੜੀ ਗੱਲ ਆ ਗਈ ਆ ਭੈਣ ਆਈ ਹੈ ਫਿਰ ਕੀ ਹੋ ਗਿਆ ਓਹੋ ਮੈਂ ਉਧਰ ਬੁੜੇ ਨੂੰ ਗੋਹਾ ਕੂੜਾ ਸਿੱਟਣ ਲਾ ਰੱਖਿਆ ਗਾ ਉਹਨੂੰ ਹਟਾ ਦੇ ਜਾ ਕੇ ਹੱਥ ਉਸੇ ਧਵਾ ਕੇ ਲਿਆ ਉਹਦੇ ਚਲੋ ਤਾਂ ਮੈਂ ਬੇ ਮੇਰੀ ਗੱਲ ਸੁਣ ਲਾ ਬਾਲਿਆ ਕਾਲਿਆ ਉਹਨੂੰ ਇਹ ਕਹਿ ਦੇ ਵੀ ਰਾਣੀ ਨੂੰ ਨਾ ਕੁਝ ਦੱਸੇ ਨਹੀਂ ਮੈਂ ਬਹੁਤ ਭੈੜੀ ਕਰੂੰਗੀ ਮੈਂ ਚੱਕਣੀ ਹੈ ਆਪਦਾ ਜੁੱਲੀ ਬਿਸਤਰਾ ਪੇਕੇ ਦਰ ਜਾਣਾਗਾ ਮੈਂ ਉਹਨੂੰ ਕਹਿ ਦੀ ਆਪਦਾ ਮੂੰਹ ਬੰਦ ਰੱਖੇ ਰਾਣੀ ਨੂੰ ਕੁਛ ਵੀ ਦੱਸੇ ਨਾ ਮੈਥੋਂ ਬੁਰਾ ਕੋਈ ਨਹੀਂ ਚੱਲ ਹੌਲੀ ਬੋਲ ਮੈਂ ਕਹਿ ਦੂੰ ਬਾਪੂ ਨੂੰ ਆਹੋ ਕਹਿ ਦੂੰਗਾ ਬਾਪੂ ਨੂੰ ਟੈਨਸ਼ਨ ਨਾ ਲੈ ਤੂੰ ਐਂ ਕਰ ਉਹਦੇ ਕੱਪੜੇ ਵੀ ਬਦਲਾਈ ਦੇ ਠੀਕ ਆ ਕੱਪੜੇ ਬਦਲ ਕੇ ਇੱਧਰ ਆਵੇ ਹੱਥ ਪੂਹ ਹੁੱਥ ਧੋ ਕੇ ਸਮਾਰ ਕੇ ਚੱਲ ਠੀਕ ਕੱਪੜਿਆਂ ਤੇ ਕੀ ਹੋਇਆ ਉਹਨੂੰ ਕੁਛ ਨਹੀਂ ਹੋਇਆ ਚੱਲ ਠੀਕ ਆ ਜਾਣਾ ਬਾਪੂ ਕਹਿ ਦੀ ਉਹਨੂੰ ਹੁਣ ਕਹਿ ਦੂੰਗਾ ਇਹ ਸਿਰ ਦਰਦ ਮੇਰਾ ਪਤਾ ਨਹੀਂ ਕਿੱਧਰੋਂ ਉੱਠ ਕੇ ਤੁਰੇ ਪਲਾਨ ਬਣ ਗਿਆ ਦੱਸ ਤੇਰੇ ਪਲਾਨਾਂ ਨੂੰ ਮੈਂ ਕੀ ਕਰਾਂ ਬਾਪੂ ਆ ਰੱਖ ਤੂੰ
ਕੀ ਆ ਰੱਖ ਉਹ ਛੱਟਣਾ ਰਹਿੰਦਾ ਥੋੜਾ ਜਿਹਾ ਪਰ ਕੱਲ ਹੁਣ ਤੇਰੀ ਨੂੰਹ ਨੇ ਆਖਿਆ ਹਾਂ ਜੋ ਤੂੰ ਤਾਂ ਕੰਮ ਕਰਾਉਣੇ ਆ ਜੇ ਰਾਣੀ ਨੂੰ ਦੱਸਿਆ ਨਾ ਤੇ ਹਿਸਾਬ ਦਾ ਹਿਸਾਬ ਲਾ ਲਈ ਉਹ ਮੈਂ ਉਸ ਰਾਣੀ ਕੋਲ ਕੀ ਲੈਣ ਜਾਵਾਂ ਦੱਸਣ ਉਹ ਰਾਣੀ ਆ ਗਈ ਹੈ ਨਾ ਮਿਲਣ ਆਈ ਆ ਰਾਣੀ ਆਈ ਆ ਤੇ ਤੇਰੀ ਨੂੰਹ ਨੇ ਸਪੈਸ਼ਲ ਭੇਜਿਆ ਮੈਨੂੰ ਰਾਣੀ ਨੂੰ ਕੁਛ ਦੱਸੀ ਨਾ ਵੀ ਮੇਰੇ ਤੋਂ ਕੰਮ ਕਰਾਉਂਦੇ ਆ ਨਾਲ ਹੱਥ ਹੁੱਥ ਧੋਲਾ ਮੈਂ ਤਾਂ ਕਹਿੰਦਾ ਮਾੜਾ ਦੱਸ ਦੇਣਾ ਨਾਲ ਇਹਨੂੰ ਪਤਾ ਲੱਗ ਜੂਗਾ ਤੇ ਨਾ ਬਾਲੀ ਭੇੜੀ ਕਰੂਗੀ ਉਹ ਅੱਛਾ ਜੀ ਚਾ ਰਹਿਣ ਦਿੰਦੇ ਫਿਰ ਹੋਰ ਦੱਸ ਰਾਣੀ ਜਵਾਕ ਜਲੇ ਠੀਕ ਸੀ ਜਵਾਕ ਜਲੇ ਠੀਕ ਹੈ ਤੁਸੀਂ ਦੱਸੋ ਪੇਕੇ ਕਿਵੇਂ ਤੁਹਾਡੇ ਵਧੀਆ ਸਾਰੇ ਠੀਕ ਨੇ ਨਾ ਨਾਲ ਨਹੀਂ ਲੈ ਕੇ ਜਵਾਕਾਂ ਨੂੰ ਤੂੰ ਆਬ ਸਕੂਲ ਦਾ ਔਖਾ ਤੁਹਾਨੂੰ ਪਤਾ ਤਾਂ ਹੈਗਾ ਛੁੱਟੀ ਮਿਲਦੀ ਨਹੀਂ ਇਹ ਤਾਂ ਗੱਲ ਹੈਗੀ ਹੋਰ ਬਾਈਕ ਦਾ ਕੰਮ ਕਾਰ ਕਿਵੇਂ ਹੈਗਾ ਬਾਈਕ ਦਾ ਕੰਮ ਕਾਰ ਥੋੜੇ ਦਾ ਵਧੀਆ ਤੇ ਆ ਬਾਪੂ ਨਹੀਂ ਦਿਖਦਾ ਮੈਨੂੰ ਕਿੱਥੇ ਆਉਂਦੇ ਹੋਣਗੇ ਗਏ ਤਾਂ ਹੈਗਾ ਤੇਰਾ ਵੀਰਾ ਸੱਦਣ ਉੱਥੇ ਤਾਂ ਸੂਸ ਖੇਡਣ ਲੱਗ ਜਾਂਦੇ ਬਾਹਰ ਜਾ ਕੇ ਇੰਨਾ ਟਾਈਮ ਲਾਤਾ ਉਹ ਖੁੰਡ ਤੇ ਬਹਿ ਜਾਂਦਾ ਬਾਪੂ ਦੱਸਿਆ ਨਹੀਂ ਤੁਸੀਂ ਬਾਪੂ ਨੂੰ ਮੇਰਾ ਰਾਣੀ ਨਹੀਂ ਆਉਣਾ ਲੈ ਤੂੰ ਮੈਨੂੰ ਫੋਨ ਕਰਦੀ ਤਾਂ ਪਤਾ ਹੁੰਦਾ ਮੈਨੂੰ ਮੈਨੂੰ ਲੱਗਦਾ ਤੂੰ ਤੇਰੇ ਵੀਰੇ ਨੂੰ ਕਰਤਾ ਸਿੱਧਾ ਹੀ ਫੋਨ ਹੋਰ ਮੈਂ ਵੀਰੇ ਨੂੰ ਫੋਨ ਕਰਤਾ ਸੀ ਉਹਨੇ ਥੋੜਾ ਮੈਨੂੰ ਦੱਸਿਆ ਗਾ ਵੀਰਾਣੀ ਨੇ ਫਿਰ ਤਾਂ ਬਾਪੂ ਨੂੰ ਕਹਿੰਦੀ ਬਾਪੂ ਬਾਹਰ ਨਾ ਜਾ ਚੱਲ ਕੋਈ ਨਾ ਆ ਜਾਂਦੇ ਹੋਰ ਦੱਸ ਕੋਈ ਗੱਲਬਾਤ ਤੇਰਾ ਸੂਟ ਬੜਾ ਸੋਹਣਾ ਗਾ ਉਹ ਭਾਬੀ ਤੁਸੀਂ ਨਹੀਂ ਸੀ ਦਿੱਤਾ ਮੈਨੂੰ ਹਾਂ ਪਿਛਲੀ ਲੋਹੜੀ ਤੇ ਉਹੀ ਆ ਇਹ ਅੱਛਾ ਹੋਰ ਫਿਰ ਮੈਂ ਕਿਹਾ ਮੇਰੀ ਭਾਬੀ ਨੇ ਇਹਨੇ ਪਿਆਰ ਨਹੀਂ ਦਿੱਤਾ ਮੈਂ ਪਾ ਕੇ ਜਾਵਾਂ ਹਾਂ ਸਹੀ ਗੱਲ ਹੈ ਤਾਂ ਕਿਤੋਂ ਸਵਾਇਆ ਸੀਗਾ ਇਹ ਇਹ ਭਾਬੀ ਮੇਰੀ ਭਾਬੀ ਹੈ ਕੋਈ ਗਾਹ ਰਿਸ਼ਤੇਦਾਰੀ ਚੋਂ ਤਾਂ ਸਮਾਇਆ ਗਾ ਚੱਲ ਵਧੀਆ ਸਲਾਈ ਸਲੂ ਲੈਂਦੀ ਹੈ ਕੋ ਪੈਸੇ ਫ੍ਰੀ ਸਿਉ ਦਿੰਦੀ ਹੈ ਨਾ ਨਾ ਭਾਬੀ ਪੈਸੇ ਤਾਂ ਦੇਣੇ ਪੈਂਦੇ ਤੁਹਾਨੂੰ ਪਤਾ ਹੀ ਆ ਉਹ ਰਿਸ਼ਤੇਦਾਰਾਂ ਨੂੰ ਥੋੜਾ ਪੈਸੇ ਦੇਈਦੇ ਹੁੰਦੇ ਆ ਫ੍ਰੀ ਸਵਾਈ ਦਾ ਹੁੰਦਾ ਗਾ ਚੱਲ ਕੋਈ ਨਾ ਭਾਬੀ ਉਹ ਵੀ ਪੈਸਾ ਖਾਤਰ ਤੁਰੀ ਫਿਰਦੀ ਅਗਲੀ ਲੈ ਫਿਰ ਰਿਸ਼ਤੇਦਾਰੀ ਕਾਦੀ ਜੇ ਪੈਸੇ ਦੇਣੇ ਫਿਰ ਦਰਜੀ ਤੋਂ ਨਾ ਸਵਾਲ ਗਏ ਆਪਾਂ ਚੱਲ ਕੋਈ ਨਾ ਭਾਬੀ ਹੋਰ ਤੁਸੀਂ ਆ ਦੇਖ ਲੈ ਮੇਰੀ ਭੈਣ ਨੇ ਸਿਉਂਤਾ ਸੀਗਾ ਕੋਈ ਪੈਸਾ ਨਹੀਂ ਦਿੰਦੀ ਮੈਂ ਤਾਂ ਉਹਨੂੰ ਜਿੰਨੇ ਮਰਜ਼ੀ ਸੂਟ ਸਵਾ ਲਾਉ ਤੂੰ ਮੈਂ ਚੱਲ ਕੋਈ ਨਾ ਤੁਹਾਡੀਆਂ ਭਾਬੀ ਵੱਡੀਆਂ ਗੱਲਾਂ ਲੈ ਵੱਡੀਆਂ ਗੱਲਾਂ ਆਏ ਗਏ ਕਿ ਸਾਰ ਦਿਆ ਕਰ ਤੂੰ ਤਾਂ ਹੋਰ ਆ ਦੇਖੀ ਤੇਰੇ ਵੀਰੇ ਨੇ ਮੈਨੂੰ ਫੋਨ ਲੈ ਕੇ ਦਿੱਤਾ ਸੀ ਨਵਾਂ ਸੋਹਣਾ ਗਾ ਹਾਂ ਭਾਬੀ ਬਹੁਤ ਸੋਹਣਾ ਗਾ ਹੋਰ ਲੈ ਕੇ ਨਹੀਂ ਸੀ ਨਵਾਂ ਟੁੱਟਾ ਜੇ ਫੋਨ ਚੱਕੀ ਫਿਰਦੀ ਸੀ ਮੈਂ ਤਾਂ ਲੜ ਪਈ ਇੱਕ ਦਿਨ ਆ ਫੋਨ ਲੈ ਕੇ ਦੇ ਮੈਨੂੰ ਤਾਂ ਇਹ ਤਾਂ ਭਾਬੀ ਬਹੁਤ ਸੋਹਣਾ ਗਾ ਹੋਰ ਬਾਈ ਇਹ 22000 ਰੁਪਏ ਦਾ ਆਇਆ ਸੋਹਣਾ ਨਾ ਭਾਬੀ ਇੰਨਾ ਮਹਿੰਗਾ ਮਹਿੰਗੇ ਨੂੰ ਕੀ 22000 ਕਿੰਨਾ ਕੁ ਹੁੰਦਾ ਗਾ ਚੱਲ ਭਾਬੀ ਵਧੀਆ ਹੋਰ ਜੇ ਆਪਾਂ ਖਾਦਾ ਪੀਤਾ ਹੀ ਨਾ ਜਾਂ ਲੀੜਾ ਕੱਪੜਾ ਪਾ ਕੇ ਹੰਡਾਇਆ ਹੀ ਜਾਂ ਫਿਰ ਫਾਇਦਾ ਕੀ ਹੈ ਪੈਸੇ ਦਾ ਆਪਾਂ ਨੂੰ ਚੱਲ ਇਹ ਗੱਲ ਤਾਂ ਹੈ ਹੈ ਪੈਸਾ ਆਪਾਂ ਲੈ ਕੇ ਕਿੱਥੇ ਜਾਣਾ ਗਾ ਹਾਂਜੀ ਭਾਬੀ ਉਹ ਗੱਲ ਥੋੜੀ ਸਹੀ ਆ ਲੈ ਹੋ ਆਉਂਦੇ ਆ ਤੁਰੇ ਹੋ ਤਾਂ ਕੁਰਸੀ ਚੱਕ ਲਿਓ ਹਾਂਜੀ ਬਾਪੂ ਤੁਸੀਂ ਦੱਸੋ ਆ ਕੁਰਸੀ ਤੇ ਬਹਿ ਜਾ ਬਾਪੂ ਨਾ ਬਾਪੂ ਤੁਹਾਡੀ ਨੂੰਹ ਸੇਵਾ ਵਧੀਆ ਕਰਦੀ ਆ ਵਧੀਆ ਭਾਈ ਜੀ ਟਾਈਮ ਪਾਸ ਹੋ ਜਾਂਦਾ ਚੰਗਾ ਲੈ ਅਸੀਂ ਇਹ ਕੀ ਬਾਪੂ ਨੂੰ ਪੁੱਛਦੇ ਤੂੰ ਇੱਥੋਂ ਪੁੱਛੇਸ ਤਾਂ ਬਾਪੂ ਨੂੰ ਤਲੀਆਂ ਤੇ ਚੌਕ ਜਗਾਉਨੇ ਹੈਗੇ ਨਾ ਤੇਰਾ ਕੱਲੀ ਤਾਂ ਬਾਪੂ ਹੈਗਾ ਨਾ ਚੱਲ ਵਧੀਆ ਇਹ ਤਾਂ ਗੱਲ ਵਧੀਆ ਭਾਬੀ ਵੱਡਿਆਂ ਦੀ ਸੇਵਾ ਵੀ ਕਰਨੀ ਚਾਹੀਦੀ ਆ ਹੋਰ ਸਾਡਾ ਵੀ ਕੁਝ ਲੱਗਦਾ ਸਹੀ ਕਿ ਨਹੀਂ ਜੀ ਹਾਂ ਸਹੀ ਹੈ ਗੱਲ ਤੇਰੀ ਹੋਰ ਬਾਪੂ ਨੂੰ ਅਸੀਂ ਤਾਂ ਇੱਕ ਪੈਸੇ ਦਾ ਵੀ ਦੁੱਖ ਨਹੀਂ ਆਉਣ ਦਿੰਦੇ ਨਾ ਇਹ ਤੋਂ ਕੰਮ ਕਰਾਈਦਾ ਅਸੀਂ ਤਾਂ ਕਹਿੰਦੇ ਬਾਪੂ ਮੰਜੇ ਤੇ ਬਹਿ ਕੇ ਖਾ ਚੱਲ ਭਾਬੀ ਵਧੀਆ ਗੱਲ ਆ ਮਾੜਾ ਮੋਟਾ ਤਾਂ ਕਹਿ ਦਿਆ ਕਰੋ ਕੰਮ ਪਰ ਤੁਸੀਂ ਆਪਦਾ ਪਿਓ ਸਮਝ ਕੇ ਰੱਖਿਆ ਇਹਨੂੰ ਵੀ ਨਾ ਅਸੀਂ ਇਹ ਤਾਂ ਕੰਮ ਮਾੜਾ ਮੋਟਾ ਵੀ ਕਾਹਦੇ ਵਾਸਤੇ ਕਰਾਉਣਾ ਸਾਡੇ ਤਾਂ ਕੰਮ ਵਾਲੀ ਲਾਈ ਹੋਈ ਹੈਗੀ ਜੋ ਮੈਂ ਖੁਦ ਨਹੀਂ ਕਰਦੀ ਬਾਪੂ ਤੋਂ ਅਸੀਂ ਕਾਹਦਾ ਕੰਮ ਕਰਾਉਣਾਗਾ ਚੱਲ ਕੋਈ ਨਾ ਇਹ ਤਾਂ ਗੱਲ ਮੈਨੂੰ ਪਤਾ ਤੁਹਾਡੀ ਭਾਬੀ ਸਹੀ ਆ ਤੇ ਮੇਰੀ ਗੱਲ ਸੁਣੋ ਕੁਝ ਖਾਣ ਪੀਣ ਨੂੰ ਲਿਆਉਂਦੇ ਸਮੋਸੇ ਸਮੋਸੇ ਉਹ ਤਾਂ ਲੈ ਆਉਣਾ ਹੋਰ ਕਿੰਨੇ ਟਾਈਮ ਪਿੱਛੋਂ ਆਈ ਆ ਰਾਣੀ ਨਾਲੇ ਬਾਪੂ ਨੂੰ ਪੁੱਛ ਲੋ ਬਾਪੂ ਕੀ ਖਾਊਗਾ ਬਾਪੂ ਦੇ ਦੰਦ ਜਾਣਾ ਘੱਟ ਹੀ ਕੰਮ ਕਰਦੇ ਆ ਨਾ ਬਾਪੂ ਕੀ ਖਾਏਗਾ ਤੂੰ ਮੈਂ ਤਾਂ ਕੁਝ ਨਹੀਂ ਖਾਂਦਾ ਦੱਸ ਦੇ ਬਾਪੂ ਆ ਦੇਖ ਲੈ ਲੈ ਅਸੀਂ ਤਾਂ ਕਹਿੰਦੇ ਹੁਣੇ ਬਾਪੂ ਕੁਛ ਲਿਆ ਦਿੰਦੇ ਆ ਕਦੇ ਕੁਛ ਲਿਆ ਦਿੰਦੇ ਆ ਬਾਪੂ ਮਨਾ ਹੀ ਕਰੀ ਜਾਂਦਾ ਰਹਿੰਦਾ ਕਿ ਤੇਰੇ ਸਾਹਮਣੇ ਆ ਲੈ ਹੁਣ ਚੱਲ ਕੋਈ ਨਾ ਭਾਬੀ ਤੁਹਾਨੂੰ ਪਤਾ ਬੁੜਾ ਸਰੀਰ ਆ ਹੁਣ ਨਹੀਂ ਮਗਰੋਂ ਅਗਲੇ ਕਹਿੰਦੇ ਬਦੇ ਨੂੰ ਨਹੀਂ ਸਾਂਭਦੀ ਬੜੀ ਸ਼ੇਵਾ ਹੁੰਦੀ ਆ ਤੈਨੂੰ ਪਰਸੋਂ ਉੱਥੇ ਹੀ ਗੱਲ ਦੱਸ ਦਾਂਗਾ ਛਟਿਆਂ ਢੋਂਦੇ ਜੀ ਆਪਣੇ ਖੇਤ ਹਾਂਜੀ ਬਾਪੂ ਹਾਂ ਉਹਦੇ ਨੇ ਮੈਂ ਰੋਟੀਆਂ ਇੰਨੀਆਂ ਖਵਾਤੀਆਂ ਘਿਓ ਲਾ ਲਾ ਕੇ ਉਹਦੇ ਦਾ ਮਨ ਜਾ ਭਰਿਆ ਪਿਆਗਾ ਨਹੀਂ ਰਾਣੀ ਧੀਏ ਜਿਹੜਾ ਤੇਰਾ ਚਿੱਤ ਕਰਦਾ ਤੂੰ ਖਾ ਲੈ ਬਾਪੂ ਤੁਹਾਨੂੰ ਪੁੱਛਣਾ ਤਾਂ ਮੇਰਾ ਫਰਜ਼ ਹੀ ਆ ਨਾ ਨਾ ਉਹ ਹੱਕਾ ਛੋਟਾ ਪੁੱਛਣਾ ਕੋਈ ਗੱਲ ਨਹੀਂ ਨਾ ਵੀ ਚੰਨੀ ਜਾ ਕੇ ਲਿਆ ਆਖੋ ਖਾ ਲਿਆ ਕਹਿ ਭੈਣ ਨੂੰ ਆ ਚੱਲ ਚਾਹ ਬਣਾ ਚਲਾ ਜਾ ਹਾਂ ਮੈਂ ਬਣਾਉਣੀ ਆ ਕੋਈ ਨਾ ਦੁੱਧ ਗਰਮ ਕੀਤਾ ਪਿਆਗਾ ਤੂੰ ਹੁਣ ਆਏ ਦੱਸ ਮੈਂ ਦੁੱਧ ਹੀ ਪਾ ਲਿਆ ਮੈਂ ਕਿ ਚਾਹ ਲੈ ਕੇ ਆਵਾਂ ਬਣਾ ਕੇ ਜਿਹੜਾ ਕੁਝ ਮਰਜ਼ੀ ਲਿਆ ਭਾਬੀ ਤੂੰ ਦੱਸ ਬਾਪੂ ਦੁੱਧ ਪੀਏਗਾ ਕਿ ਚਾਹ ਨਾ ਮੈਂ ਚਾਹ ਹੀ ਪੀ ਲੂੰ ਭਾਈ ਚੱਲ ਠੀਕ ਹੈ ਲੈ ਦੇਖ ਲਈ ਹੁਣ ਬਾਪੂ ਦੇਖੀ ਜਲਦੀ ਮੁੜ ਕੇ ਮੈਨੂੰ ਕਿਤੇ ਕਹਿ ਦੇ ਮੇਰੇ ਪਿਓ ਨੂੰ ਸਾਂਭਦੇ ਨਹੀਂ ਹੈਗੇ ਨਹੀਂ ਨਹੀਂ ਭਾਬੀ ਐ ਜੇ ਬੜਾ ਵਾਰਾ ਪਤਾ ਨਾ ਬਾਪੂ ਆਏ ਉਦਾਸ ਜਿਹਾ ਲੱਗਦਾ ਕੀ ਗੱਲ ਆ ਸੱਚ ਦੱਸ ਮੈਨੂੰ ਉਹ ਤਾਂ ਇਹ ਕੋਈ ਗੱਲ ਨਹੀਂ ਮੈਨੂੰ ਤਾਂ ਸਾਰਾ ਦਿਨ ਤੇਰੀ ਟੈਨਸ਼ਨ ਹੋ ਜਾਂਦੀ ਆ ਨਾ ਬਾਪੂ ਹੁਣ ਭਾਬੀ ਮੁਰੇ ਮੈਂ ਤੁਹਾਨੂੰ ਕੀ ਦੱਸਦੀ ਝੱਗਾ ਚੱਕੀ ਆਪਣੇ ਢਿੱਡ ਨੰਗਾ ਹੁੰਦਾ ਜਿਹੋ ਜਿਹਾ ਤੁਸੀਂ ਮੈਨੂੰ ਲੱਭਤਾ ਨਸ਼ਾ ਕਰਦਾ ਠੀਕ ਆ ਉਹ ਤੁਹਾਨੂੰ ਪਤਾ ਸੀ
ਤੇ ਤੁਸੀਂ ਮੈਨੂੰ ਵੀਰ ਇਹਨਾਂ ਮੰਗਣ ਲੱਗ ਕੇ ਇਹੋ ਜਿਹੇ ਤੋਰਤਾ ਨਹੀਂ ਮੰਗ ਨਹੀਂ ਤੁਰੇ ਭਾਈ ਤੈਨੂੰ ਪਤਾ ਤਾਂ ਹੈਗਾ ਉਹ ਉਹਨੇ ਹਿੰਡਨ ਛੱਡੀ ਉਦੋਂ ਪਤਾ ਨਹੀਂ ਮੈਂ ਸਾਰਾ ਕੁਝ ਦੇਖ ਲਿਆ ਮੈਂ ਦੇਖ ਕਰ ਲਈ ਪੜਤਾਲ ਕਰ ਲਈ ਤੇ ਹੁਣ ਉਹਨਾਂ ਨੂੰ ਕੀ ਆ ਉਹਨੂੰ ਕੀ ਟੈਂਸ਼ਨ ਟੈਂਸ਼ਨ ਤਾਂ ਮੈਨੂੰ ਆ ਸਾਰਾ ਦਿਨ ਮੈਨੂੰ ਤੇਰਾ ਖਿਆਲ ਰਹਿੰਦਾ ਗਾ ਵੀ ਕੁੜੀ ਆਦੇ ਘਰੇ ਔਖੀ ਹੈ ਆਹ ਦੇਖ ਲਿਆ ਬਾਪੂ ਨਸ਼ਾ ਉਹ ਕਰਦਾ ਘਰ ਉਹਦੇ ਕੋਲ ਹੀ ਨਹੀਂ ਹੈਗਾ ਕੰਮ ਉਹ ਨਹੀਂ ਕਰਦਾ ਮੈਂ ਸੌਖੀ ਕਿਵੇਂ ਰਹਾਂ ਪਤਾ ਭਾਈ ਜਿਹੜਾ ਬੰਦਾ ਅੱਜ ਕੱਲ੍ਹ ਕੰਮ ਕਰਦਾ ਟਾਈਮ ਪਾਸ ਤਾਂ ਉਹਦਾ ਨਹੀਂ ਹੁੰਦਾ ਉਹਦਾ ਕੁਛ ਕਰਦੇ ਨੇ ਉਹਦਾ ਕਿਵੇਂ ਹੋਊਗਾ ਇਹ ਤਾਂ ਇਹੀ ਤਾਂ ਗੱਲ ਮੈਨੂੰ ਵੱਡ ਵੱਡ ਖਾਈ ਜਾਂਦੀ ਆ ਆਹੀ ਗੱਲ ਮੈਨੂੰ ਵਾਰ ਵਾਰ ਵੱਡ ਖਾਈ ਜਾਂਦੀ ਹੈ ਚੱਲ ਬਾਪੂ ਤੂੰ ਮੇਰੀ ਟੈਨਸ਼ਨ ਨਾ ਲੈ ਤੂੰ ਐਂ ਦੱਸ ਭਾਬੀ ਤੇਰੇ ਨਾਲ ਵਧੀਆ ਵਰਤਦੀ ਆ ਵਧੀਆ ਰਹਿੰਦੀ ਆ ਮੇਰੇ ਤਾਂ ਵਧੀਆ ਠੀਕ ਆ ਭਾਈ ਮੇਰੀ ਨਾਲ ਕੋਈ ਟੈਨਸ਼ਨ ਲੈ ਕੇ ਮੈਨੂੰ ਤਾਂ ਤੇਰੇ ਕੋਈ ਟੈਨਸ਼ਨ ਰਹਿੰਦੀ ਮੇਰੇ ਤਾਂ ਛੱਡ ਨਾ ਬਾਪੂ ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਜਵਾਕਾਂ ਨੂੰ ਨਾ ਉਹ ਤਾਂ ਸਾਰਾ ਗੱਲ ਠੀਕ ਆ ਭਾਈ ਮੈਨੂੰ ਤਾਂ ਬਸ ਆਹੀ ਤੇਰਾ ਲੱਗਾ ਰਹਿੰਦਾ ਜੋ ਉਹ ਚੱਜਦਾ ਹੁੰਦਾ ਫਿਰ ਮੈਨੂੰ ਕੋਈ ਟੈਨਸ਼ਨ ਨਹੀਂ ਰਾਣੀ ਨੂੰ ਕਹਿ ਦਿੰਦੀ ਆ ਅੰਦਰ ਹੀ ਬਹਿ ਜੂਗੀ ਆ ਕੇ ਹਾਏ ਮੇਰਾ ਵੀਰ ਆ ਗਿਆ ਸਤਿ ਸ੍ਰੀ ਅਕਾਲ ਵੀਰੇ ਸਤਿ ਸ੍ਰੀ ਅਕਾਲ ਕਿਵੇਂ ਆ ਵਧੀਆ ਵਧੀਆ ਤੂੰ ਤੇ ਫੋਨ ਤਾਂ ਕਰ ਦਿੰਦਾ ਹੋਣ ਲੱਗਿਆ ਚੁੱਪ ਚਪੀਤੇ ਆ ਗਿਆ ਮੈਂ ਇੱਥੇ ਬਾਪੂ ਦੀ ਨਾਲ ਵਾਲੇ ਪਿੰਡ ਬਾਪੂ ਦੀ ਪਤਰੀ ਦੀ ਦਵਾਈ ਲੈਣ ਆਇਆ ਸੀਗਾ ਹੈ ਹਾਂ ਬਾਪੂ ਦੇ ਦਰਦ ਜਾਂ ਵਾਵਾ ਹੋਣ ਲੱਗ ਗਿਆ ਸੀਗਾ ਮੈਨੂੰ ਦੱਸ ਪਾਈ ਸੀ ਕਹਿੰਦੇ ਤੇ ਨਾਲ ਵਾਲੇ ਪਿੰਡ ਦਵਾਈ ਦਿੰਦੇ ਨੇ ਪਤਰੀ ਹਾਏ ਕਦੋਂ ਹੋਣ ਲੱਗ ਗਿਆ ਸੀ ਦਰਦ ਬਾਪੂ ਦੇ ਬਸ ਆਹੀ ਕੱਲ ਦਾ ਹੋਣ ਲੱਗਿਆ ਹੈਗਾ ਮੈਂ ਚੜ ਪਤਾ ਕਰਿਆ ਪਿੰਡ 'ਚ ਕਹਿੰਦੇ ਵੀ ਆਹ ਪਿੰਡ ਨਾਲ ਵਾਲੇ ਦਵਾਈ ਵਧੀਆ ਦਿੰਦੇ ਨੇ ਵੀਰੇ ਮੈਨੂੰ ਫੋਨ ਕਰਕੇ ਦੱਸ ਦਿੰਦੇ ਹੁਣ ਦੇਖੀ ਮੇਰੇ ਹੋਲ ਪਈ ਜਾਂਦੇ ਹੈਗੇ ਯਾਰ ਕੋਈ ਨਾ ਟੈਨਸ਼ਨ ਨਾ ਲੈ ਤੂੰ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ ਕੋਈ ਨਾ ਦਵਾਈ ਲੈ ਜੂਗਾ ਤਾਂ ਠੀਕ ਹੋ ਜੂਗਾ ਨਾ ਤੂੰ ਮੈਨੂੰ ਫੋਨ ਤਾਂ ਕਰ ਦਿਆ ਕਰ ਜਦੋਂ ਬਾਪੂ ਬਿਮਾਰ ਹੁੰਦਾ ਨਾ ਟੈਨਸ਼ਨ ਨਾ ਲੈ ਮੇਰੀ ਗੱਲ ਸੁਣ ਮੇਰੀ ਨਣਾਨ ਆਈ ਹੋਈ ਹੈਗੀ ਨਾਲੇ ਤੂੰ ਉਹਨੂੰ ਮਿਲ ਲੈ ਜਾ ਕੇ ਨਾਲੇ ਮੈਂ ਨਾਲ ਹੀ ਚੱਲੂੰਗੀ ਤੇਰੇ ਡੈਡੀ ਨੂੰ ਦੱਸਿਆ ਹੋਣੀ ਹੈਗੀ ਚਲੋ ਮਾਸਟਰ ਜੀ ਮੇਰੇ ਨੂੰ ਮਿਲਿਆ ਹਾਂ ਚੱਲ ਜਾ ਹਾਏ ਦੇਖੀ ਇਹ ਵੀ ਪਾਗਲ ਦਾ ਮੈਨੂੰ ਫੋਨ ਨਹੀਂ ਕਰਦਾ ਹੈਗਾ ਜੇ ਡੈਡੀ ਨੂੰ ਕੁਛ ਹੋ ਗਿਆ ਫਿਰ ਹੋਰੀ ਮਾਸਟਰ ਜੀ ਕਿਵੇਂ ਹੋ ਸਤਿ ਸ੍ਰੀ ਅਕਾਲ ਜੀ ਵਧੀਆ ਤੁਸੀਂ ਸਤਿ ਸ੍ਰੀ ਅਕਾਲ ਵੀਰੇ ਬਹਿ ਜਾ ਵੀਰੇ ਅਮਨ ਹਾਂਜੀ ਭਾਬੀ ਮੈਂ ਨਾ ਮੇਰੇ ਵੀਰੇ ਨਾਲ ਜਾਨੀ ਹੈਗੀ ਮੇਰੇ ਡੈਡੀ ਦੇ ਦਰਦ ਵਾਲਾ ਹੁੰਦਾ ਗਾ ਉਹਦੇ ਪਥਰੀਆਂ ਨੇਗੀਆਂ ਤੂੰ ਐਂ ਕਰ ਦੋ ਦਿਨ ਰਹਿ ਪਈ ਭੈਣ ਬਣ ਕੇ ਚੱਲ ਕੋਈ ਨਾ ਭਾਬੀ ਤੁਸੀਂ ਜਾ ਆਓ ਤੇ ਤੁਹਾਡੇ ਡੈਡੀ ਦਾ ਧਿਆਨ ਰੱਖਿਓ ਤੇ ਮੈਂ ਰਹਿ ਪੈਂਦੀ ਹਾਂ ਕੋਈ ਨਾ ਤੂੰ ਇੱਥੇ ਰਹਿ ਰਿਸ਼ਤੇਦਾਰ ਆਏ ਹੋਏ ਨੇ ਘਰੇ ਮੈਂ ਨਹੀਂ ਵੀਰੇ ਮੈਨੂੰ ਡੈਡੀ ਦੀ ਫਿਕਰ ਲੱਗੀ ਰਹੂਗੀ ਮੈਂ ਤਾਂ ਤੇਰੇ ਨਾਲ ਹੀ ਚੱਲੂਗੀ ਚੱਲ ਕੋਈ ਨਾ ਵੀਰੇ ਤੁਸੀਂ ਲੈ ਜਾਓ ਠੀਕ ਹੈ ਚਲ ਲੈ ਜਾਓ ਕੋਈ ਗੱਲ ਨਹੀਂ ਠੀਕ ਹੈ ਆਪ ਹੀ ਸਾਂਭੀ ਜਾਣਗੇ ਘਰ ਆ ਜਾ ਵੀਰੇ ਆਪਾਂ ਚੱਲਦੇ ਹਾਂਗੇ ਨਾਲੇ ਚਾਹ ਪੀ ਲਈ ਆ ਜਾ ਰਾਣੀ ਭੈਣੇ ਗੱਲ ਸੁਣ ਚਾਹ ਬਣੀ ਪਈ ਆ ਰਸੋਈ 'ਚ ਭੈਣ ਬਣ ਕੇ ਪਾ ਕੇ ਪੀ ਲਓ ਮੈਂ ਜਾਨੀ ਹੈਗੀ ਮੈਨੂੰ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਆਉਂਦਾ ਕੋਈ ਦੇਖ ਅੱਜ ਕਿਵੇਂ ਖੇਖਣ ਕਰਦੀ ਹੈ ਜਿਵੇਂ ਬਾਪੂ ਬਿਨਾਂ ਸਾਹ ਨਹੀਂ ਲੈਂਦੀ ਹੁੰਦੀ ਆਹ ਵੀ ਬਾਪੂ ਹੀ ਹੈ ਕਿਸੇ ਦਾ ਕਿਤੇ ਰੋਟੀ ਵੀ ਨਹੀਂ ਦਿੱਤੀ ਚਾਹ ਵੀ ਨਹੀਂ ਦਿੱਤੀ ਹੁਣ ਜਾਂਦੀ ਹੈ ਭੱਜ ਭੱਜ ਕੇ ਉਹੀ ਗੱਲ ਖੇਖਣ ਕਰਨ ਆਉਂਦੇ ਇਹਨਾਂ ਨੂੰ ਆ ਲੈ ਬਾਪੂ ਚਾਹ ਬਾਪੂ ਤੁਹਾਨੂੰ ਪਤਾ ਹੀ ਆ ਵੀ ਉਹ ਨਸ਼ੇੜੀ ਆਗਾ ਜੇ ਅੱਜ ਮੈਂ ਨਾ ਗਈ ਮੈਨੂੰ ਕੁੱਟੂ ਮਾਰੂਗਾ ਬਾਪੂ ਮੇਰੀ ਵੀ ਮਜਬੂਰੀ ਆ ਜੇ ਇਹੋ ਜਿਹੀ ਗੱਲ ਆ ਪੁੱਤ ਫਿਰ ਤੂੰ ਜਾ ਇੱਥੇ ਸਾਰ ਲਾਂਗੇ ਕੋਈ ਗੱਲ ਨਹੀਂ ਚੱਲ ਕੋਈ ਨਹੀਂ ਬਾਪੂ ਧਿਆਨ ਰੱਖਿਓ ਤੁਸੀਂ ਨਾ ਨਾ ਕੋਈ ਨਹੀਂ ਸਾਡੀ ਮੈਂ ਫਿਕਰ ਨਾ ਕੋਈ ਗੱਲ ਨਹੀਂ ਬਾਪੀ ਤਾਂ ਹਾਲ ਚਾਲ ਪੁੱਛਦੇ ਰਹੋ ਹੋਰ ਪੁੱਛ ਲਾਂਗੇ ਕੋਈ ਗੱਲ ਨਹੀਂ ਬਾਪੂ ਰਾਣੀ ਤੇ ਤੇਰੀ ਨੂੰਹ ਕਿੱਧਰ ਗਏ ਉਹ ਤਾਂ ਗਏ ਉਹ ਤਾਂ ਪਿੰਡ ਗਈ ਪਿੰਡ ਗਈ ਹਾਂ ਰਾਣੀ ਤਾਂ ਪਿੰਡ ਜਾਣੀ ਸੀਗਾ ਬਾਕੀ ਉਹ ਤੇ ਆਹ ਸੀਗਾ ਤੇ ਉਹ ਆਪ ਕਹਿੰਦੇ ਮੇਰੇ ਬਾਪੂ ਦਾ ਦਰਦ ਹੁੰਦਾ ਸੀ ਬੜਾ ਉਹਦਾ ਭਰਾ ਆਇਆ ਸੀ ਉਹ ਲੈ ਗਿਆ ਨਾਲ ਬਾਪੂ ਦਾ ਦਰਦ ਹਾਂ ਮੈਨੂੰ ਦੱਸਿਆ ਨਹੀਂ ਉਹਨਾਂ ਨੇ ਉਹਦਾ ਦਵਾਈ ਦਵੂਈ ਲੈਣ ਆਇਆ ਯਾਰ ਇੱਥੇ ਤੈਨੂੰ ਪਤਾ ਤਾਂ ਹੈਗਾ ਉਹਦਾ ਬਹਾਨੇ ਨਾਲ ਬਾਕੀ ਉਹ ਤਾਂ ਮੁੰਡਾ ਤਾਂ ਕਹਿੰਦਾ ਯਾਰ ਆਏ ਤੂੰ ਤੂੰ ਕੀ ਕਰਨਾ ਵੀ ਮੈਂ ਤਾਂ ਦਵਾਈ ਲੈਣ ਆਏਗਾ ਉਹ ਕਹਿੰਦੇ ਮੈਂ ਨਾਲ ਜਾਊਂਗੀ ਕਿ ਮੈਨੂੰ ਫਿਕਰ ਲੱਗ ਗਿਆ ਹੁਣ ਆਇਆ ਉਹ ਤੈਨੂੰ ਪਤਾ ਤਾਂ ਹੈਗਾ ਨਹੀਂ ਕੀ ਸਮਝਾਂਗੇ ਇਹਨਾਂ ਦਾ ਗੱਲਾਂ ਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇ ਆਪਾਂ ਰੋਟੀ ਪਾਣੀ ਦਾ ਔਖਾ ਹੋ ਜਾਊਗਾ ਰੋਟੀ ਪਾਣੀ ਉਹ ਕਹਿ ਗਈ ਸੀ ਰਾਣੀ ਨੂੰ ਤੇ ਰਾਣੀ ਤਾਂ ਤੈਨੂੰ ਪਤਾ ਕਿੱਥੇ ਸਰਦਾ ਘਰੇ ਉਹ ਐਵੇਂ ਲੜੂਗਾ ਉਹਦੇ ਨਾਲ ਤੈਨੂੰ ਪਤਾ ਤਾਂ ਹੈਗਾ ਉਹਦਾ ਕਲੇਸ਼ੀ ਦਾ ਹੈਗਾ ਉਹ ਪੀਣ ਖਾਣ ਵਾਲਾ ਬੰਦਾ ਐਵੇਂ ਜਾ ਕੇ ਉਹਨੂੰ ਢਾਲੂਗਾ ਮੈਂ ਆਪਾਂ ਉਹਨੂੰ ਕਹਿ ਤਾ ਫਿਰ ਮੈਂ ਤੂੰ ਬਾਗੀ ਜਾ ਦਾ ਰੋਟੀਆਂ ਹੀ ਮਾਂ ਚਲਾ ਸੀ ਆਦਮੀ ਚਾਰ ਲਾ ਲਾਂਗੇ ਚੱਲ ਲਾਉਣਾ ਫੋਨ ਉਹਨੂੰ ਪੁੱਛ ਲਾ ਜੇ ਆਉਂਦੇ ਆ ਠੀਕ ਆ ਨਹੀਂ ਚੁੱਪ ਕਰਕੇ ਲਾ ਲਾਂਗੇ ਦੋ ਦੋ ਰੋਟੀਆਂ ਹੀ ਆ ਚੱਲ ਠੀਕ ਆ ਬਾਪੂ ਜਦ ਪੁੱਛ ਲਾ ਜੇ ਆਉਂਦੀ ਤਾਂ ਠੀਕ ਆ ਤਾਂ ਐਵੇਂ ਨਾ ਲੜੀ ਜਾਈ ਉਹਦੇ ਨਾਲ ਆਹੋ ਕੱਲ ਨੂੰ ਰੋਟੀਆਂ ਹੀ ਚਾਰ ਲਾ ਲਾਂਗੇ ਗੱਲ ਸੁਣੋ ਹਾਂ ਬਾਪੂ ਨੂੰ ਕੋ ਖੇਤ ਵਾਲੇ ਦੁੱਧ ਫੜਾਇਆ ਵੇ ਉਹ ਮੈਂ ਫੜਾਇਆ ਹੋਣਾ ਮੈਂ ਹੁਣ ਆ ਜਾਊਂਗਾ ਤੁਸੀਂ ਕਿਉਂ ਫੜਾ ਕੇ ਆਉਣਾ ਵਿਹਲੇ ਹੀ ਬੈਠਾ ਹੈਗਾ ਫੜਾਇਆ ਹੋਊਗਾ ਆਪੇ ਅੱਧੀ ਰਾਤ ਹੋਈ ਪਈ ਹੈਗੀ ਉਹ ਤਾਂ ਹੀ ਕਹਿਣਾ ਕਿੱਧਰ ਜਾਊ ਸਾਈਕਲ ਦੇ ਆਪੇ ਆ ਜਾਊਗਾ ਇਹਨੇ ਕੀ ਕਮਾਂਦੜਾ ਕਰਨਾਗਾ ਇਹਨੇ ਕਿਉਂ ਫੜਾਇਆ ਆਪੇ ਫੜਾ ਦੇ ਬਾਪੂ ਉਹ ਦੁੱਧ ਫੜਾਇਆ ਖੇਤ ਵਾਲਿਆਂ ਦੇ ਤੂੰ ਫੜਾਇਆ ਮੈਂ ਇੱਥੇ ਕਿੱਧਰ ਜਾਊਂਗਾ
बुढ़े ने गल मार ली जाके बह के जा भाई मैंने एक गल दस मैं तेरे की मां ना तड़ते हर वक्त तू मेरे पिछे पे रहनी है देख लो हुण तुहाडा बाप किवें बोलदा गा मुड़ के मैनू कहदी ना मेरे प्यो नूं बोल दीएगी थोड़े सामने आ हुण इहनूं नूंह दी शर्म नहीं हैगी मैं किवें बोलदा पिया गा दुद्ध नहीं कहा मैं ते टांग मारी हैगी ना जावे ओ बापू बस लैण दे मेरा घर ओ रोटी नहीं खानी नाले तू जिहड़ा तुसीं रोटी दा मैनूं फड़ाण ताना मारदे हर वक्त रोटी नहीं खानी तू मैं तां रोटो ही नहीं खांदा आ फड़ाना दुद्ध फड़ाना रोटी दी कोई लोड़ नहीं कहड़ा तुसीं थाक चला दिंदे ओ बग जा यार देख लो हुण फिर कहेगा मेरे प्यो नूं रोटी नहीं फड़ाउंदी आ नहीं करदी नाले मैं तां सारी दिहाड़ी स्यापा करदी हैगी नाले सिर चढ़ के बोलदा इह मैं फसया पिया यार की फसया पिया जां तां उहदे प्यो नूं रख लै करे जां मैं रहूंगी ठीक है मेरी अम्मा रोटी पका ला यार हुण भुख लगी पई मैनूं लगी आ भुख हुण तां प्यो पुत नूं भुख ही लगी रहिंदी है जी आ भैण ते प्रौणा आ किधर आई जांदे आ ਸਤਿ ਸ਼੍ਰੀ ਅਕਾਲ ਪ੍ਰਣਾਮ ਠੀਕ ਆ ਬਸ ਹੋਰ ਭੈਣ ਠੀਕ ਆ ਠੀਕ ਆ ਹਾਂ ਠੀਕ ਰਾਣੀ ਆ ਗਈ ਬੈਠ ਮੈਂ ਹੁਣ ਮੰਜੇ ਤੇ ਬੈਠੂੰਗਾ ਉਹ ਕੋਈ ਨਾ ਕੁਰਸੀ ਲਾਉਣਾ ਸਤਿ ਸ਼੍ਰੀ ਅਕਾਲ ਉਹਨਾਂ ਦੀ ਇੱਜ਼ਤ ਵੀ ਨਹੀਂ ਕਰਦੀ ਉਹਦੀ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬੈ ਹੋਰ ਮੈਂ ਠੀਕ ਆ ਠੀਕ ਹੈ ਵੀਰੇ ਵਧੀਆ ਤੁਸੀਂ ਦੱਸੋ ਵਧੀਆ ਵਧੀਆ ਆਪਣਾ ਸੁਣਾਓ ਠੀਕ ਹੈ ਬਈ ਵਧੀਆ ਉਹ ਠੀਕ ਠਾਕ ਕਾਰ ਮੜਾ ਆ ਜਿਹੜੀਆਂ ਚਾਰ ਗੱਲਾਂ ਕਰਨੀਆਂ ਛੇਤੀ ਕਰਦੇ ਆਪਾਂ ਚੱਲ ਗਏ ਕੋਈ ਨਾ ਬਾਪੂ ਨੂੰ ਤਾਂ ਜਾਣ ਦੋ ਕੀ ਗੱਲ ਹੋ ਗਈ ਬਾਈ ਹੈ ਤਾਂ ਚਾਹ ਨਾ ਪਾਣੀ ਇੰਨੀ ਗਾਲੀ ਮਚਾਈ ਐ ਅਸੀਂ ਚਾਹ ਪਾਣੀ ਨਹੀਂ ਪੀਣਾ ਹਨੇਰਾ ਬੜਾ ਹੋਈ ਜਾਂਦਾ ਸਾਨੂੰ ਜਾਣ ਦੋ ਗੱਲ ਕੀ ਆ ਗੱਲ ਵੀ ਦੱਸੋ ਅਸੀਂ ਤਾਂ ਬਸ ਖੰਡ ਪਾਠ ਤੇ ਕਹਿਣ ਆਏ ਸੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਚਾਹ ਪਾਣੀ ਕੁਝ ਨਹੀਂ ਪੀਣਾ ਸੀ ਉਹ ਕੋਈ ਗੱਲ ਨਹੀਂ ਕਿਉਂ ਗੁੱਸੇ 'ਚ ਰਹਿਣਾ 24 ਘੰਟੇ ਬੈਠ 10 ਮਿੰਟ ਚਾਹ ਪਾਣੀ ਪੀਣ ਨਾਲ ਬਾਪੂ ਆ ਜਾਊਗਾ 2 ਮਿੰਟ ਬੈਠ ਉਹ ਬਾਪੂ ਦਾ ਕੀ ਪਤਾ ਕਦੋਂ ਆਊਗਾ ਕਿਉਂ ਵੀਰੇ ਬਗਾਨਿਆਂ ਜਾਲੀਆਂ ਗੱਲਾਂ ਕਰਦਾ ਬੈਠ ਜਾ ਕੋਈ ਨਾ ਚਾਹ ਪਾਣੀ ਬਣਾਉਨੇ ਆਗੇ ਨਾਲੇ ਖੰਡ ਪਾਠ ਤੁਸੀਂ ਕਾਦੀ ਖੁਸ਼ੀ ਕਰਾਇਆ ਗਾ ਬਸ ਵੈਸੇ ਹੀ ਕਰਾਇਆ ਗਾ ਖੁਸ਼ੀ ਦਾ ਹੋਰ ਤੂੰ ਸੁਣਾ ਰਾਣੀ ਭਾਬੀ ਵਧੀਆ ਤੁਸੀਂ ਦੱਸੋ ਠੀਕ ਆ ਤੇ ਅੱਜ ਫੇਰ ਜਵਾਕਾਂ ਨੂੰ ਛੱਡਿਆ ਇਹ ਭਾਬੀ ਤੁਹਾਨੂੰ ਪਤਾ ਸੀ ਜਲਦੀ ਜਲਦੀ ਆਏ ਤੁਹਾਨੂੰ ਕਹਿਣ ਵਾਸਤੇ ਆਇਆ ਸੀ ਬਸ ਘਰੇ ਜਾਣਾ ਹੀ ਅਸਤਾ ਅੱਛਾ ਸਵੇਰ ਦੇ ਤੁਰੇ ਹੋਗੇ ਕਿੱਥੇ ਕਿੱਥੇ ਰੁਕੇ ਫਿਰ ਭਾਬੀ ਤੁਹਾਨੂੰ ਪਤਾ ਸਾਰੇ ਰਿਸ਼ਤੇਦਾਰਾਂ ਚ ਕਹਿਣਾ ਆਏ ਸੀ ਅਸਤਾ ਚੱਲ ਭਾਬੀ ਬਾਪੂ ਕਿੱਥੇ ਆ ਬਾਪੂ ਬਸ ਆਉਂਦਾ ਹੀ ਹੋਣਾ ਗਾ ਉਹ ਨਾ ਕਿਸੇ ਦੇ ਵਿਆਹ ਬੂਝਾ ਸੀ ਦੁੱਧ ਫੜਾਉਣ ਗਿਆ ਵੈਸੀ ਜਾ ਕੁੱਤਾ ਬੈਠਾ ਗਾ ਹਾਂਜੀ ਬਾਪੂ ਸਤਿ ਕਾਉ ਜੀ ਬਾਪੂ ਠੀਕ ਹੈ ਹਾਂ ਵਧੀਆ ਬਾਏ ਬਾਪੂ ਬਾਏ ਬਾਏ ਬਾਪੂ ਬੈਠੇ ਪਾਸ ਉਹ ਠੀਕ ਹੋ ਤੁਸੀਂ ਵਧੀਆ ਜੀ ਵਧੀਆ ਕੋਈ ਨਾ ਮਜਾ ਮਾਰ ਦੇ ਉਹ ਭਾਈ ਦੁੱਧ ਪਾਉਣ ਦਾ ਹਾਲ ਕੁੱਤੇ ਨੇ ਫੜ ਲਿਆ ਇੰਨੇ ਕੁ ਵੇਲੇ ਉਹ ਹੋਰ ਆ ਭੇਜ ਦਿੰਦੇ ਰਾਤ ਨੂੰ ਉੱਠ ਕੇ ਫਿਰ ਜਾਣਾ ਪੈਂਦਾ ਬਾਪੂ ਨੂੰ ਕਿਸੇ ਨੇ ਭੇਜਿਆ ਸੀ ਬਾਪੂ ਦੇ ਧੱਕੇ ਨਾਲ ਹੀ ਵਗ ਗਿਆ ਲਿਆ ਲਿਆ ਕਹਿੰਦਾ ਮੈਂ ਜਾਣਾ ਗਾ ਮੈਂ ਵਿਹਲਾ ਹੀ ਬੈਠਾਂਗਾ ਚੱਲ ਕੋਈ ਨਾ ਬਾਪੂ ਮੈਂ ਤਾਂ ਪੁੱਛ ਲਿਆ ਫਿਰ ਇਹ ਫੜਾਉਣ ਵਗ ਜਾਂਦਾ ਦੁੱਧ ਓਹੋ ਵੀਰੇ ਕਿਹਾ ਸੀ ਬਾਪੂ ਕਹਿੰਦਾ ਸਾਰੀ ਜਿਹੜੀ ਹੱਡ ਗੋਡੇ ਜੁੜ ਜਾਂਦੇ ਨੇ ਗੇ ਬੈਠੇ ਦੇ ਕਹਿੰਦਾ ਮੈਂ ਵਗ ਜਾਂਦਾ ਗਾ ਆਪਦੀ ਮਰਜ਼ੀ ਕਰਦਾ ਮੈਂ ਤਾਂ ਬਥੇਰਾ ਰੋਕਦੀ ਹੁੰਨੀ ਆ ਬਾਪੂ ਨਾ ਐ ਕਰ ਨਾ ਐ ਕਰ ਚੱਲ ਹੁਣ ਬਾਪੂ ਨੂੰ ਮਿਲ ਲਿਆ ਚੱਲ ਚੱਲ ਗਏ ਭਾਈ ਤੁਸੀਂ ਵੀ ਆ ਜਾਓ ਚੰਗਾ ਵੀਰੇ ਮੈਂ ਦੁੱਧ ਗਰਮ ਤੇ ਰਿਆ ਦੁੱਧ ਪੀ ਕੇ ਜਾਇਓ ਨਾ ਭਾਈ ਸਾਡੇ ਕੋਲੇ ਟਾਈਮ ਨਹੀਂ ਹੈਗਾ ਅਸੀਂ ਗਾਂ ਵੀ ਜਾਣਾ ਚੱਲ ਠੀਕ ਹੈ ਵੀਰੇ ਕੋਈ ਨਾ ਭਾਪੇ ਅਗਲੀ ਵਾਰ ਪੀ ਕੇ ਜਾਵਾਂਗੇ ਚੱਲ ਠੀਕ ਹੈ ਬਾਪੂ ਜੀ ਅਸੀਂ ਜਾਣੇ ਆ ਰਹਿੰਦੇ ਜਾ ਜਾ ਨਾ ਨਾ ਬਾਪੂ ਰਹਿ ਨਹੀਂ ਜਾਂਦਾ ਚਲੋ ਫਿਰ ਟਾਈਮ ਲਾ ਜਾਓ ਬਾਪੂ ਉਰੇ ਗੱਲ ਸੁਣ ਇਧਰਾ ਉਹ ਬਾਪੂ ਉਹ ਕੀ ਹੋ ਗਿਆ ਬਾਪੂ ਤੈਨੂੰ ਇਹ ਲੰਗ ਮਾਰੀ ਜਾਂਦਾ ਹੁਣ ਆ ਗਈ ਕੁੱਤੇ ਨੇ ਫੜ ਲਿਆ ਰਾਤਾ ਕੁਛ ਨਹੀਂ ਹੋਇਆ ਖੇਖਣ ਕਰਦਾ ਗਾ ਪਖੰਡ ਕਰਦਾ ਸਾਰੇ ਭਾਈ ਸੁਣਦਾ ਸਾਰੇ ਖੇਖਣ ਲੱਗਦੇ ਆ ਬਾਪੂ ਬਸ ਕਰਿਆ ਕਰ ਠੀਕ ਹੈ ਨਾ ਰੋਟੀਆਂ ਖਾਣ ਵਾਸਤੇ ਰੋਟੀਆਂ ਰੋਟੀਆਂ ਚਾਹੀਦੀਆਂ ਤੈਨੂੰ ਸਾਰੀ ਦਿਹਾੜੀ ਕੰਮ ਕਰਨ ਵਾਰੀ ਤੇ ਸੱਪ ਲੜ ਜਾਂਦਾ ਗਾ ਭਾਈ ਕਿੱਡੀ ਕੀ ਗੱਲ ਆ ਜਿੱਤੇ ਤੂੰ ਆਏ ਰੋਟੀ ਰੋਟੀ ਆ ਸਾਰੀ ਮੈਨੂੰ ਇੰਨੇ ਸਾਲਾਂ ਚ ਮੈਨੂੰ ਦੋ ਵਾਰੀ ਰੋਟੀ ਦਿੱਤੀ ਹੋਣੀ ਤੂੰ ਬਸ ਕਰ ਬਾਪੂ ਬਸ ਕਰ ਸਾਨੂੰ ਨਾ ਤੜਵਾ ਦੀ ਜੇ ਤੂੰ ਕੱਲਾ ਰਹਿ ਕੇ ਖੁਸ਼ ਆ ਉਹੀ ਕਹਿ ਦੇ ਮੈਂ ਵਗ ਜਾਨੀ ਆ ਪੇਕੀ ਸਾਂਭ ਲਈ ਆਪਦਾ ਘਰ ਓਏ 2 ਮਹੀਨੇ ਤੋਂ ਖਾਣਾ ਹਿਸਾਬ ਨਾਲ ਆ ਕੁੱਤੇ ਨੇ ਵੱਡਿਆ ਲੱਤ ਟੁੱਟੀ ਨਹੀਂ ਹੈਗੀ ਕੰਮ ਕਰ ਲੈ ਜਾ ਕੇ ਹਰ ਵਕਤ ਬਹਾਨੇ ਬਣਾਉਣਾ ਰਹਿਣਾਗਾ
ਸਵੇਰ ਵਾਸਤੇ ਪਸ਼ੂਆਂ ਨੂੰ ਸੰਨੀਰ ਲਾ ਦੇ। ਉਹ ਜਾ ਖੜਾ ਹੋਇਆ ਸੰਨੀ ਕਰ ਦੇ ਬਾਪੂ। ਨਾ ਕੀ ਵੀਰੇ ਨਾ ਭਾਬੀ ਤੂੰ ਮੇਰੇ ਬਾਪੂ ਦਾ ਹਾਲ ਕਰਦੀ ਆ। ਉਹ ਰਾਣੀ ਕੁਛ ਨਹੀਂ, ਤੈਨੂੰ ਭੁਲੇਖਾ ਲੱਗਿਆਗਾ। ਮੈਂ ਸਾਰਾ ਕੁਝ ਸੁਣ ਲਿਆ। ਤੂੰ ਆਪਦੇ ਬਾਪੂ ਵੇਲੇ ਤਾਂ ਭੱਜੀ ਜਾਂਦੀ ਸੀ, ਜਦਿਆ ਮਤਲਬ ਜਾਂ ਨਾ ਭੁੱਲਦੇ ਸਾਨੂੰ ਤਾਂ ਕੁਝ ਸੁਣਨਾ ਵੀ ਨਹੀਂ ਸੀ। ਲੈ ਹੁਣ ਇਹਦਾ ਭਾਸ਼ਣ ਰਹਿ ਗਿਆ ਸੁਣਨ ਵਾਲਾ, ਦੇਖ ਕਿਵੇਂ ਬੋਲਦੀ ਹੈਗੀ। ਭੈਣ ਤੂੰ ਆਪ ਨੂੰ ਨਹੀਂ ਪਤਾ ਮੈਂ ਬੋਲਣਾ ਵੀਰੇ, ਇਹ ਤਾਂ ਚੱਲ ਬਗਾਨੀ ਸੀ, ਤੂੰ ਤਾਂ ਮੇਰਾ ਆਪਦਾ ਸੀ। ਤੂੰ ਮੇਰੇ ਬਾਪੂ ਨਾਲ ਆਹ ਹਾਲ ਕਰ ਦਾਂਗਾ। ਆ ਗਈ ਵੱਡੀ ਬਾਪੂ ਵਾਲੀ ਹਮੈਤਣ, ਦੇਖ ਲੈ। ਨਾ ਤੇਰਾ ਬਾਪੂ ਬਾਪੂ, ਸਾਡਾ ਬਾਪੂ ਬਾਪੂ ਨਹੀਂ ਹੈਗਾ। ਆਹੋ ਅੱਗੇ ਤਾਂ ਕਿਉਂ ਕਮੇਰਾ ਕਰਿਆ, ਇੱਥੇ ਤਾਂ ਰੋਜ਼ ਦਾ ਕੰਮ ਨਹੀਂ ਇਹਨਾਂ ਦਾ। ਟਿਕੜਾ ਇਹ ਤਾਂ ਆਵੇ ਤੇ ਮਗਰ ਲੱਗਿਆ ਪਿਆ, ਕੋਈ ਨਹੀਂ ਸੁਣਦਾ। ਚੱਲ ਬਾਪੂ ਤੂੰ ਮੇਰੇ ਨਾਲ ਚੱਲ, ਤੂੰ ਖੜਾ ਹੋ। ਲੈ ਜਾ ਲੈ ਜਾ ਆਈ। ਜਾ ਪਾਗ ਜਾ ਭਾਈ, ਤੈਨੂੰ ਪਤਾ ਤਾਂ ਹੈਗਾ ਮੈਂ ਇਹਦਾ ਘਰ ਨਹੀਂ ਜਾਂਦਾ। ਤੂੰ ਤਾਂ ਪਹਿਲੇ ਹੀ ਦੋਖੀ ਆ ਘਰ ਯਾਰ ਦੇ, ਫਿਰ ਐਵੇਂ ਹੀ ਤੈਨੂੰ ਉੱਥੇ ਬੋਲੂਗਾ, ਫਿਰ ਮੈਨੂੰ ਫੇਰ ਨਹੀਂ ਆਵੇ ਹੁਣ। ਤੇਰਾ ਘਰ ਤਾਂ ਅੱਜ ਤੱਕ ਇੱਥੇ ਬੈਠਾ ਨਹੀਂ, ਅੱਜ ਤੂੰ ਤਾਂ ਮੈਂ ਕਿੱਥੇ ਤੇਰੇ ਕੋਲ ਆ ਜਾਂਦਾ। ਨਾ ਵੀਰੇ ਹੁਣ ਤੂੰ ਬੋਲ, ਲੈ ਜਾ ਹੁਣ ਵੱਡੀ ਹਮੈਤਣ। ਨਾ ਵੀਰੇ ਤੇਰੇ ਨਾਲ ਤੱਕ ਧੀ ਹੋਰ ਹੋ ਜਾਂਦੀ, ਉਹ ਚੰਗਾ ਸੀ, ਮੇਰੀ ਭੈਣ ਹੁੰਦੀ, ਦੁੱਖ ਸੁੱਖ ਸਾਂਝਾ ਕਰਦੀ ਮੇਰੇ ਨਾਲ। ਤੇਰਾ ਮੈਨੂੰ ਕੀ ਫਾਇਦਾ, ਨਾਲੇ ਬਾਪੂ ਨੂੰ ਕੀ ਫਾਇਦਾ ਗਾ। ਬਹਿ ਜਾ ਨਹੀਂ ਬਹਿ ਜਾ, ਹੁਣ ਤੂੰ ਵੀ ਸਾਨੂੰ ਤੁੜਵਾਉਣ ਚ ਆ ਗਈ ਹੈਗੀ। ਤੁੜਵਾਉਣ ਵਾਲੀ ਗੱਲ ਨਹੀਂ ਹੈਗੀ, ਚੁੱਪ ਕਰ ਜਾ। ਲੱਗ ਗਿਆ ਭੈਣ ਦੇ ਪਿੱਛੇ, ਅੱਜ ਆ ਗਈ ਉਹੀ ਅੱਗ ਘਰੇ। ਮੈਂ ਕਹਿੰਦੀ ਹੁੰਦੀ ਸੀਗੀ ਤੂੰ ਆਪਦਾ ਘਰ ਪੱਟ ਲੇਗਾ, ਆ ਗਈ ਉਹੀ ਦਿਨ। ਤੇਰੇ ਪਿਓ ਦੇ ਕੀ ਦਰਦ ਕੀ ਹੋਇਆ ਸੀ, ਉਹਦੀ ਭੱਜ ਗਈ ਸੀ, ਮੇਰਾ ਬਾਪੂ ਨੀ। ਭੈਣੇ ਤੂੰ ਮੇਰੀਆਂ ਅੱਖਾਂ ਖੋਲਤੀਆਂ, ਮੈਂ ਇਹਦੇ ਪਿੱਛੇ ਲੱਗ ਕੇ ਨਾ ਆਏ ਬਾਪੂ ਨੂੰ ਆ ਬਹੁਤ। ਬਾਪੂ ਜੀ, ਬਾਪੂ ਬਾਪੂ ਮੈਨੂੰ ਮਾਫ ਕਰ ਲੈ, ਮੈਂ ਤੈਨੂੰ ਆਪਦਾ ਪਿਓ ਨਹੀਂ ਸਮਝਿਆ। ਬਾਪੂ ਮਾਫ ਕਰ ਦੇ ਰਾਣੀ, ਬਾਪੂ ਮੈਨੂੰ ਮਾਫ ਕਰ ਦੇ, ਮਾਫ ਕਰ ਦੇ, ਗਲਤੀ ਮੰਨ ਲਈ ਨਾ, ਉਹੀ ਤੁਹਾਡੇ ਲਈ ਬਹੁਤ ਆ। ਬਾਪੂ ਅੱਜ ਤੋਂ ਬਾਅਦ ਤੈਨੂੰ ਕੋਈ ਦੁੱਖ ਨਹੀਂ ਦਿੰਦੀ ਮੈਂ। ਚੰਗੇ ਰਹੂਗਾ ਭਾਈ, ਆਹੀ ਚਾਰ ਦਿਨ ਸੌਖੇ ਲੰਘ ਜਾਣਗੇ, ਨਹੀਂ ਕਹੂੰਗੇ ਤਾਂ। ਤੂੰ ਬਾਪੂ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਕਰਨਾ, ਤੈਨੂੰ ਮੰਜੇ ਤੇ ਬੈਠਣ ਨੂੰ ਰੋਟੀ ਮਿਲੂਗੀ। ਬਾਪੂ ਮਾਫ ਕਰ ਦੇ ਮੈਨੂੰ ਬਾਪੂ। ਮੇਰੇ ਹੱਥ ਲਾਏ ਮਾੜੇ ਹੁੰਦੇ। ਚਲ ਠੀਕ ਆ ਬਾਪੂ, ਅਸੀਂ ਹੁਣ ਜਾਣੇ ਆ। ਬੀਬੀ ਸੁਧਰ ਗਈ ਤੇ ਵੀਰਾ ਵੀ ਸੁਧਰ ਗਿਆ। ਚਲੋ ਭਾਈ ਚੰਗੇ ਰਹਿਣਗੇ। ਬਾਪੂ ਜੀ ਮੈਨੂੰ ਵੀ ਮਾਫ ਕਰ ਦਿਓ, ਮੈਂ ਵੀ ਤੁਹਾਨੂੰ ਬਹੁਤ ਤੰਗ ਕੀਤਾ, ਕਦੇ ਮੈਂ ਇਹਨੂੰ ਬਹੁਤ ਤੰਗ ਕੀਤਾ। ਚਲੋ ਭਾਈ ਚੰਗੇ ਰਹੋਗੇ, ਤੁਸੀਂ ਦੋ ਜਾਣੇ ਪਰਿਵਾਰ ਦੇ ਵਧੀਆ ਖੁਸ਼ੀ ਖੁਸ਼ੀ ਰਹੋ। ਠੀਕ ਹੈ ਬਾਪੂ, ਨਾਲ ਭਿੰਡ ਦੀ ਕੀ ਲੋੜ ਆ। ਚਲ ਠੀਕ ਆ ਬਾਪੂ, ਜੁਮਣਾ ਚ ਚੱਲਦੇ। ਹਾਂ ਜਾਓ, ਟਾਈਮ ਨਾਲ ਜਾਓ, ਫਿਰ ਕਿਉਂ ਕੋਲਾ ਕਰਿਆ। ਠੀਕ ਹੈ ਬਾਪੂ।